द वे फॉरवर्ड इज थोड़ा स्वागत है। मैं थोड़ा होस्ट हरजोत सिंह। समय समय से असी अपनी कम्यूनिटी के विद्वानों नू सामने लैके आते हैं, उन्हां नाल असी विचार विमर्श करते हैं, अपने प्रेजेंट टाइम्स नू, अपनी पॉलिटिक्स नू, अपने समाज नू, उन्हां तों उन्हां दे एक्सपीरियंस नू समझण की कोशिश करते हैं। अज साडे नाल मौजूद हन स्काइप के राही सरदार रविंदर सिंह जी। रविंदर सिंह जी, थोड़ा बहुत बहुत स्वागत है। रविंदर सिंह जी अपने आप नू US पोलिटिकल हिस्ट्री दे और सिखी दे एक स्टूडेंट दे तौर ते अपने आप नू दसदे न। असी उन्हां नू अपनी कम्यूनिटी दे एक उगे हुए स्कॉलर मनदे आ और समय समय ते डिफरेंट टॉपिक्स ते डिफरेंट इशूज़ ते असी उन्हां दी विजडम तो कुछ सीखण की कोशिश करते हैं। रविंदर जी, अज असी तोड़े नाल कुछ डिफरेंट इशूज़ ते गल करांगे और सब तो पहला असी तोड़े तो ये जानना चाहेंगे कि तोड़े एक्सपीरियंस विच रिपब्लिकन पार्टी किस पासे जा रही है। हैज़ इट ऑलवेज बीन लाइक दिस और यू थिंक इट हैज़ टेकन अ टर्न टूवर्ड्स समथिंग विच इज़ अनरिकग्निजेबल। मैं पहले थोड़ी गल्लां क्लीयर कर दिया। तुसी मेरी जिहड़ी तारीफ विच कहियां ने जी, उगे होए विद्वान रिपब्लिकन पार्टी किथे जा रही है और की कर रही है। मैं बिफोर वी गेट इनटू दिस मैं थानू एक हवाला देना जी। There is a classic piece written in 1964 by a very prominent and eminent historian, U.S. at Columbia University, the Richard Hofstadter. Ji. Main jado college grad school hunda sa, te mera jehda advisor si, oh ede kolon padhya hoya, oh eda advisor si, Richard Hofstadter. Ji. उसने एक किताब लिखी है, which is a classic for those who know. उसका नाम है क्या? The Paranoid Style in American Politics. जी. This is in 1964. जी. And the article appeared in the Harper's Magazine. So the कहने मतलब ये है कि ये जिधर paranoid style ऐसी देख रहे हैं ना, conspiracy theories within the Republican Party, all you hear now. इसके भाई इलेक्शन जिहड़ी है वो रिग्ड है या क्यू एन ऑन है या कुछ होर है या तीजा या चौथा, तुसी देख रहे हो कि कंस्पिरेसीज़ ने बहुत ज्यादा, दे आर एल्यूडिंग टू थिंग्स दैट कैन नॉट बी प्रूवन इजीली, राइट? आई मीन इजंट दैट व्हाट वी आर हियरिंग एंड सीइंग अराउंड अस? जी जी, डेफिनेटली जी। सो वो कहने का मतलब ये है कि व्हाट डोनाल्ड ट्रंप हैज बीन एबल टू डू is take this paranoia mainstream, basically. जी. वो Richard Hofstadter कहता है क्या कि this is an old, I'm quoting him, this is an old and recurrent phenomenon in our public life, frequently linked to movements of discontent. And in his book, he traces back such movements back to 1750. जी. तो मतलब ये उन्हें पूरा इतिहास खोल देता है। मैं तो आनु मिसाल दे तौर पे कहूंगा कि ये जिहड़े तुसी गल सुन कीती रिपब्लिकन पार्टी कित्थे जा रही है जी, मतलब ये की गेम खेड रही है या की इन्हां दी स्ट्रैटेजी कह लो, बिकॉज दिस इज नॉट, दे आर नॉट डिल्यूडेड बाय एनी चांस, ओके? दे मेरे सोचने च दे आर नॉट एट ऑल डिल्यूडेड, दिस इज नॉट अ डिल्यूजन, दिस इज अ स्ट्रैटेजी, दिस इज अ पोलिटिकल स्ट्रैटेजी, एंड द पोलिटिकल स्ट्रैटेजी हैज सर्व्ड देम, I would say sometimes well and sometimes no, not so well. But as well, unna da vichar hai ki if we play this game, that it might help them in the next elections. Ki bhai elections are dekho khoi gayi hai, jehde democratic legitimate nahi hai Biden. That's really the underlying crux of what is going on. Kisi enu kabool nahi karde. So mere hisab naal ek strategy hai unna di. Ji ji ji. रविंदर जी, मैं समझदा बिल्कुल तुहाडी गल विच सच्चाई है। अदरवाइज अगर आपां वेखिए, यू नो, रोनल्ड रेगन ने 49 स्टेट्स जितियां,
ਆਪਣੀ ਸੈਕਿੰਡ ਇਲੈਕਸ਼ਨ ਵਿੱਚ, ਰਾਈਟ? ਟਰੰਪ ਨੇ ਕਾਂਗਰਸ ਹਾਰੀ, ਆਪਣਾ ਹਾਊਸ ਹਾਰਿਆ, ਸੈਨੇਟ ਹਾਰਿਆ, ਰਿਪਬਲਿਕਨ ਜਿਹੜੀ ਰੈਡ ਸਟੇਟਸ ਹਨ ਉਹ ਵੀ ਹਾਰੀਆਂ, ਫਿਰ ਵੀ ਇੰਨੀ ਵੱਡੀ ਜਿਹੜੀ ਉਸਦੀ ਸਪੋਰਟ ਹੈ ਰਿਪਬਲਿਕਨ ਪਾਰਟੀ ਵਿੱਚ, ਮਤਲਬ ਵੋਟ ਇਜ਼ ਦ ਰੀਜ਼ਨ ਫੋਰ ਦੈਟ? ਵੋਟ ਇਜ਼ ਦ ਬੇਸਿਸ ਫੋਰ ਦੈਟ? ਕੀਤਾ ਕੀ ਹੈ ਉਸਨੇ ਟੈਕਸ ਕੱਟਸ ਦੇ ਇਲਾਵਾ? ਔਰ ਆਈ ਡੋਂਟ ਸੀ ਐਨੀ ਲੈਜਿਸਲੇਟਿਵ ਯੂ ਨੋ ਅਕੰਪਲਿਸ਼ਮੈਂਟ ਕਿ ਆਪਾਂ ਕਹੀਏ ਕਿ ਲੋਕ ਬਹੁਤ ਜ਼ਿਆਦਾ ਉਸ ਨਾਲ ਖੁਸ਼ ਸਨ, ਦੈਟਸ ਵਾਈ ਦੇ ਵਾਂਟਡ ਟੂ ਬ੍ਰਿੰਗ ਹਿਮ ਬੈਕ। ਤੋ ਕੀ ਵਜ੍ਹਾ ਵੇਖਦੇ ਹੋ ਤੁਸੀਂ ਟਰੰਪ ਦੀ ਇਸ ਪਾਪੂਲੈਰਿਟੀ ਦੀ? ਦੇਖੋ, ਜਿਹੜੇ ਪੋਲਸ ਵਗੈਰਾ ਜਾਂ ਪੋਲਿੰਗ ਹੁੰਦੀ ਹੈ, ਲਾਈਕ ਦ ਫਿਊ ਪੋਲਸ ਐਂਡ ਅਦਰ ਪੋਲਸ ਜਿਹੜੇ ਤੁਸੀਂ ਵੀ ਫੋਲੋ ਕਰਦੇ ਹੋ ਜੀ, ਤੁਹਾਨੂੰ ਉਹ ਕਹਿ ਰਹੇ ਨੇ ਕਿ ਉਹਦੀ ਇਸ ਵੇਲੇ ਅਪਰੂਵਲ ਰੇਟਿੰਗ ਜਿਹੜੀ ਹੈ ਪਾਰਟੀ ਦੇ ਅੰਦਰ 88% ਹੈ ਜੀ। 70% ਆਫ ਦ ਰਿਪਬਲਿਕਨਸ ਅਜੇ ਵੀ ਨਹੀਂ ਮੰਨਦੇ ਕਿ ਇਲੈਕਸ਼ਨ ਉਹ ਹਾਰਿਆ ਹੈ, ਰਾਈਟ? ਸੋ ਤੁਹਾਡਾ ਸਵਾਲ ਬੜਾ ਜਾਇਜ਼ ਹੈ ਕਿ ਵੀ ਉਹਨੇ ਕੀਤਾ ਕੀ ਹੈ ਜਿਹੜਾ ਕਿ, ਸੋ ਆਈ ਥਿੰਕ ਅਸੀਂ ਦੇਖਣਾ ਅਕੰਪਲਿਸ਼ਮੈਂਟਸ ਵੱਲ ਨਹੀਂ ਹੈ, ਯੂ ਵੋਂਟ ਗੈਟ ਦੀ ਆਨਸਰਸ ਦੇਰ ਜੀ। ਦੀ ਆਨਸਰ ਇਜ਼ ਇਨ ਦੀ ਅੰਡਰਲਾਈਂਗ ਪੈਰਾਨੋਇਆ ਦੈਟ ਹੀ ਇਜ਼ ਬੀਨ ਏਬਲ ਟੂ ਕ੍ਰੀਏਟ। ਇਹ ਜਿਹੜਾ ਪੈਰਾਨੋਇਆ ਹੁੰਦਾ ਹੈ, ਇਸ ਨੂੰ ਕ੍ਰੀਏਟ ਕਰਨ ਵਿੱਚ ਉਹ ਮਾਹਿਰ ਹੈ, ਬਿਕੋਜ਼ ਹੀ ਹੈਜ਼ ਫੈਂਡ ਸਰਟਨ ਪੈਰਾਨੋਇਆ ਹਮੇਸ਼ਾ ਫੀਅਰ ਤੇ ਹੁੰਦਾ ਹੈ ਬਿਲਟ ਜੀ ਜੀ। ਸੋ ਕਹਿਣ ਦਾ ਮੇਰਾ ਮਤਲਬ ਇਹ ਹੈ ਕਿ ਰਿਪਬਲਿਕਨ ਪਾਰਟੀ ਦੀ ਜਿਹੜੀ ਬੇਸ ਉਹਨੇ ਇੱਕ ਪਛਾਣ ਲਈ ਹੋਈ ਹੈ, ਜਿਹੜੇ ਕਿ ਆਈ ਗੈਸ ਉਹਨਾਂ ਦਾ ਇੱਕ ਪ੍ਰੋਫਾਈਲ ਹੈਗਾ ਜਿਹੜੇ ਕਿ ਇਹਦੇ ਫੋਲੋਅਰਸ ਨੇ, ਉਹਨੇ ਇੱਕ ਪਹਿਲੋ ਗੱਲ ਕਹਿ ਚੁੱਕਾ ਹੋਇਆ ਕਿ ਮੈਂ ਜੇ ਫਿਫਥ ਐਵਨਿਊ ਤੇ ਕਿਸੇ ਨੂੰ ਗੋਲੀ ਵੀ ਮਾਰ ਦਿਆਂਗਾ ਤੇ ਤਾਂ ਵੀ ਮੈਨੂੰ ਮੇਰੇ ਵੋਟ ਨਹੀਂ ਘਟਣ ਲੱਗੇ। ਉਹ ਗੱਲ ਹੁਣ ਸਿੱਧ ਕਰ ਰਿਹਾ ਉਹ ਜੀ ਜੀ, ਕੀਤੀ ਹੈ ਗੈਟ ਅਵੇ ਵਿਦ ਐਨੀਥਿੰਗ ਵਿਦ ਇਨ ਦ ਪਾਰਟੀ। ਹਾਂ, ਉਂਝ ਉਹਦੀ ਅਪਰੂਵਲ ਰੇਟਿੰਗ ਅਕ੍ਰੋਸ ਦ ਬੋਰਡ 35-30% ਹੈਗੀ ਹੈ ਜੀ, ਬਟ ਦੈਟਸ ਨਾਟ ਵੇਅਰ ਯੂ ਆਰ ਗੋਇੰਗ ਟੂ ਲੁੱਕ ਫਾਰ ਦੀ ਆਨਸਰ। ਸੋ ਰਿਪਬਲਿਕਨਸ ਆਰ ਨਾਟ ਗੋਇੰਗ ਟੂ ਗੈਟ ਔਨ ਦ ਰੋਂਗ ਸਾਈਡ ਆਫ ਦਿਸ ਫੈਲੋ, ਬਿਕੋਜ਼ ਉਹ ਪ੍ਰਾਇਮਰੀ ਨਹੀਂ ਜਿੱਤਣਗੇ। ਦੇਖੋ, ਸੋ ਦੇ ਹੈਵ ਅ ਕੈਲਕੂਲੇਸ਼ਨ ਟੂ ਮੇਕ। ਰਵਿੰਦਰ ਜੀ, ਮਤਲਬ ਇਸ ਪੋਲੀਟੀਕਲ ਸਟ੍ਰੈਟਜੀ ਦੇ ਇਲਾਵਾ, ਇਹਨਾਂ ਨੇ ਅਲੈਜ ਕੀਤਾ ਟਰੰਪ ਦੀ ਟੀਮ ਨੇ ਕਿ ਬਈ ਵੋਟਰ ਫਰੋਡ ਹੋਇਆ, ਰਾਈਟ? ਉਸਦੀ ਜਿਹੜੀ ਅਟਰਨੀ ਸੀ ਸਿਡਨੀ ਪਾਵਲ, ਉਹ ਕੋਰਟ ਵਿੱਚ ਜਾ ਕੇ ਕਹਿੰਦੀ ਹੈ ਕਿ ਦੇਖੋ ਜੀ, ਇਹ ਜਿਹੜੀ ਕੰਪਨੀ ਸੀ ਡੋਮੀਨੀਅਨ, ਇਹਨਾਂ ਨੇ ਵੋਟਰ ਫਰੋਡ ਕੀਤਾ। ਡੋਮੀਨੀਅਨ ਨੇ ਸੂ ਕਰਤਾ ਡਿਫਾਮੇਸ਼ਨ ਵਾਸਤੇ, ਰਾਈਟ? ਡਿਫਾਮੇਸ਼ਨ ਦੀ ਜਿਹੜੀ ਰਿਕੁਆਇਰਮੈਂਟ ਹੈ ਉਹ ਇਹ ਹੈ ਕਿ ਇੱਕ ਜਿਹੜਾ ਰੀਜ਼ਨੇਬਲ ਪਰਸਨ ਹੈ, ਇੱਕ ਆਮ ਆਦਮੀ ਹੈ, ਉਹ ਉਸ ਸਟੇਟਮੈਂਟ ਨੂੰ ਕਿਵੇਂ ਵੇਖਦਾ ਹੈ? ਕਿਆ ਉਹ ਦੇਖਦਾ ਹੈ ਕਿ ਇਸ ਦੇ ਨਾਲ ਕਿਸੇ ਬੰਦੇ ਦੀ ਡਿਫਾਮੇਸ਼ਨ ਹੋ ਰਹੀ ਹੈ, ਰਾਈਟ? ਉਸਨੂੰ ਬੈਡ ਲਾਈਟ ਵਿੱਚ ਦੱਸਿਆ ਜਾ ਰਿਹਾ। ਉਹ ਕੋਰਟ ਵਿੱਚ ਜਾ ਕੇ ਇਹ ਆਰਗੂਮੈਂਟ ਦਿੰਦੀ ਹੈ ਕਿ ਜਿਹੜੀ ਅਸੀਂ ਵੋਟਰ ਫਰੋਡ ਦੀ ਐਲੀਗੇਸ਼ਨ ਲਗਾ ਰਹੇ ਹਾਂ, ਕੋਈ ਵੀ ਰੀਜ਼ਨੇਬਲ ਆਦਮੀ ਇਸ ਨੂੰ ਬਿਲੀਵ ਨਹੀਂ ਕਰੇਗਾ। ਅਤੇ ਮੂੰਹ 'ਤੇ ਇਹਨਾਂ ਦੇ ਕਹਿੰਦੀ ਪਈ ਹੈ ਕਿ ਸਾਰੇ ਖੋਤੇ ਹੋ, ਜਿਹੜੀ ਤੁਸੀਂ ਗੱਲ ਮੰਨਦੇ ਪਏ ਹੋ ਕਿ ਰੀਜ਼ਨੇਬਲ ਇਹ ਫਰੋਡ ਹੈਗਾ, ਤੁਸੀਂ ਖੋਤੇ ਹੈਗੇ ਹੋ, ਤੁਹਾਨੂੰ ਤੁਸੀਂ ਰੀਜ਼ਨੇਬਲ ਬੰਦੇ ਨਹੀਂ ਹੋ। ਮਤਲਬ ਸ਼ੀ ਕੈਨ ਗੈਟ ਅਵੇ ਵਿਦ ਸੇਇੰਗ ਦੈਟ, ਉਹ ਫਿਰ ਵੀ ਲੋਕ ਖੜੇ ਇਸ ਗੱਲ ਦੇ ਉੱਤੇ। ਹਾਊ ਡਜ਼ ਇਟ ਵਰਕ? ਕੌਣ ਲੋਕ ਹੈਗੇ? I mean, you know, as I said, the base within the party has made this calculation, barring a few people like Liz Cheney and others, right? They have all decided that this is the best strategy that will work for them. Jede vi individual Republicans hai gene utte within that party, you cannot hope to succeed and win your seat unless you go and kiss his ring. Because eh jada paranoia hunda hai, this is a cult ja banya hoya hai. Aur eh gal jehdi hai sirf itthe hi nahi hai, tusi Hindustan vich vi dekh lo, Modi vaste vi eh sawal puchya ja sakda hai ki bhi unne ki kita, gareeb maar kiti hai unne, lekin anne bhagat hage ne ohde vi ji. Unna ne ek ideology bana li hai, political ideology, ਜਿਹਦੇ ਤੇ ਉਹਨਾਂ ਨੂੰ ਇਹ ਪੂਰਾ ਵਿਸ਼ਵਾਸ ਹੈ ਕਿ ਦਿਸ ਪੋਲੀਟੀਕਲ ਆਈਡੀਓਲੋਜੀ ਵਿਲ ਵਿਨ ਦੈਮ ਦ ਨੈਸੈਸਰੀ ਵੋਟਸ। ਦੇਖੋ ਨਾ, ਤਿੰਨ ਸਟੇਟਸ ਦੇ ਵਿੱਚ ਅਗਰ ਥੋੜੇ ਜਿਹੇ ਹਜ਼ਾਰ ਵੋਟਾਂ ਤੋਂ ਇੱਧਰ ਦਾ ਉੱਧਰ ਹੁੰਦਾ ਤੇ ਟਰੰਪ ਵੁੱਡ ਹੈਵ ਵਨ। ਉਹਨਾਂ ਨੂੰ ਇਸ ਗੱਲ ਦਾ ਇਲਮ ਹੈ, ਪਾਪੂਲਰ ਵੋਟ ਭਾਵੇਂ ਬਾਈਡਨ ਨੇ ਕੁਝ 6-7 million ਵੋਟ ਤੋਂ ਜਿੱਤਿਆ ਹੋਵੇ, ਬਟ ਇਲੈਕਟੋਰਲ ਕਾਲਜ ਦੇ ਵਿੱਚ ਇਸੇ ਕਰਕੇ ਤੇ ਇਹਨਾਂ ਨੂੰ ਪਿੱਸੂ ਪਏ ਨੇ ਕਿ ਜਾਰਜੀਆ ਔਰ ਐਰੀਜ਼ੋਨਾ 'ਚ ਕੀ ਹੋ ਗਿਆ। ਜੀ ਜੀ ਜੀ,
ਰਵਿੰਦਰ ਜੀ ਅਸੀਂ ਇਹ ਗੱਲ ਜਾਰੀ ਰੱਖਾਂਗੇ ਇੱਕ ਛੋਟੀ ਜੀ ਬ੍ਰੇਕ ਦੇ ਬਾਅਦ ਤੁਸੀਂ ਵੇਖਦੇ ਰਹੋ ਦ ਵੇ ਫੋਰਵਰਡ ਦ ਵੇ ਫੋਰਵਰਡ ਇਸ ਤੁਹਾਡਾ ਸਵਾਗਤ ਹੈ ਮੈਂ ਤੁਹਾਡਾ ਹੋਸਟ ਹਰਜੋਤ ਸਿੰਘ ਰਵਿੰਦਰ ਜੀ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਆਪਾਂ ਗੱਲ ਕਰ ਰਹੇ ਸੀਗੇ ਰਿਪਬਲਿਕਨ ਪਾਰਟੀ ਦੇ ਬੜੇ ਇੱਕ ਐਕਸਟ੍ਰੀਮ ਰਾਈਟ ਸਾਈਡ 'ਤੇ ਟਿਲਟ ਦੀ ਔਰ ਯੂ ਨੋ ਦੇ ਹੈਵ ਬੀਨ ਲਾਈਕ ਦੈਟ ਫੋਰ ਸਮ ਟਾਈਮ ਮੈਂ ਤੁਹਾਨੂੰ ਪੁੱਛ ਰਿਹਾ ਸੀਗਾ ਕਿ ਯੂ ਨੋ ਜਿਹੜਾ ਹੁਣ ਇਹ ਐਕਸਟ੍ਰੀਮ ਅਸੀਂ ਸਾਹਮਣੇ ਵੇਖੀ ਹੈ ਜੋ ਸਾਹਮਣੇ ਆਈ ਹੈ ਐਕਸਟ੍ਰੀਮ ਨਾ ਦੇ ਪੀਪਲ ਹੂ ਆਰ ਸਪੋਰਟਿੰਗ ਦ ਆਈਡੀਆ ਕਿ ਟਰੰਪ ਔਗਸਟ ਵਿੱਚ ਰੀਇਨਸਟੇਟ ਹੋਏਗਾ ਥਰੂ ਅ ਮਿਆਂਮਾਰ ਸਟਾਈਲ ਆਫ ਮਿਲੀਟਰੀ ਕੂ ਔਰ ਇਹ ਵਰਡਸ ਇੱਕ ਐਕਸ ਜਨਰਲ ਕਹਿ ਰਿਹਾ ਇੱਕ ਕਾਂਗਰਸ ਮੈਨ ਉਸ ਚੀਜ਼ ਨੂੰ ਸਪੋਰਟ ਕਰ ਰਿਹਾ ਔਰ ਇੱਕ ਆਮ ਜਨਤਾ ਕਹਿ ਰਹੀ ਹੈ ਦੇ ਆਰ ਰੈਡੀ ਟੂ ਐਕਸੈਪਟ ਦੈਟ ਵੋ ਵੋਟ ਇਜ਼ ਹੈਪਨਿੰਗ ਵੋਟ ਆਰ ਦੀਜ਼ ਪੀਪਲ ਇਹਨਾਂ ਦੀ ਕੀ ਗਰੀਵੈਂਸ ਹੈਗੀ ਹੈ ਜਿਸ ਦੀ ਕਰਕੇ ਯੂ ਨੋ ਦੇ ਆਰ ਰੈਡੀ ਟੂ ਗਿਵ ਅਪ ਦੇਅਰ ਡੈਮੋਕ੍ਰੇਸੀ ਮੈਂ ਤੁਹਾਨੂੰ ਆਪਣਾ ਵਿਚਾਰ ਦੱਸ ਸਕਦਾ ਜੀ ਆਬਵੀਅਸਲੀ ਮੇਰੇ ਆਪਣੀ ਸੋਚ ਦੇ ਵਿੱਚ ਜੋ ਹੈ ਗੱਲ ਉਹ ਇਹ ਹੈ ਕਿ ਐਟ ਬੋਟਮ ਇਹ ਜਿਹੜਾ ਸਾਰਾ ਕੁਝ ਚੱਲ ਰਿਹਾ ਹੈ ਇਟ ਇਜ਼ ਬੇਸਡ ਔਨ ਫੀਅਰ ਨੈਚੁਰਲੀ ਪੈਰਾਨੋਇਆ ਫੀਅਰ ਦੇ ਬੇਸਡ ਹੁੰਦਾ ਔਰ ਔਰ ਐਂਡ ਇਫ ਯੂ ਰਵਿੰਦਰ ਜੀ ਇਫ ਯੂ ਅਲਾਉ ਮੀ I don't know why religious people particularly, extreme religious, right wing, they always live in fear. Christianity khatre ch hai, Islam khatre ch hai, Hindutva khatre ch hai, Hinduism Sikhi khatre ch hai. Well, again, that would be a different question, a different debate. Why do religious people always live in fear? It works politically. Okay. It pays dividends. It paid dividends to the Akalis early on, jadon har vele panth khatre ch rehnda si. Ji. But then it comes back to bite you. ਹੁਣ ਗੱਲ ਇਹ ਹੈ ਕਿ ਮੈਂ ਤੁਹਾਨੂੰ ਜ਼ਿਕਰ ਕੀਤਾ ਸੀ ਹੌਫਸਟੈਟਰ ਦਾ ਰਾਈਟ ਸੋ ਇਹ ਦੇਖੋ ਇਹ ਅੱਜ ਨਹੀਂ ਹੋ ਰਿਹਾ ਹੁਣ ਤਾਂ ਸਿਰਫ ਮੇਨ ਸਟ੍ਰੀਮ ਹੋ ਗਈ ਇਹ ਗੱਲ ਸੋਸ਼ਲ ਮੀਡੀਆ ਆ ਗਈ ਹੈ ਲਿਜ਼ ਚੇਨੀ ਜਿਹੜੀ ਕਿ ਹੁਣ ਇਹਦੀ ਬਦਖੋਈ ਵੀ ਕਰਦੀ ਹੈ ਹਰ ਫਾਦਰ ਵਾਸ ਦ ਵਨ 20 ਇਅਰਸ ਅਗੋ ਜਿਹਨੇ ਇਹ ਕੰਮ ਸ਼ੁਰੂ ਕੀਤਾ ਝੂਠ ਬੋਲ ਕੇ ਇਰਾਕ ਦਾ ਜੀ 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 ਰਾਈਟ ਸੋ ਯੂ ਨੋ ਉਸ ਤੋਂ ਪਹਿਲਾਂ ਦੇਖੋ 50s ਦੇ ਵਿੱਚ ਮੈਕਾਰਥੀਇਜ਼ਮ 70s 80s ਦੇ ਵਿੱਚ ਜਦੋਂ ਰੈਡੀਕਲ ਰਾਈਟ ਜਿਹੜੀ ਤੁਹਾਡੀ ਹੈਗੀਆਂ ਨੇ ਰਿਲੀਜੀਅਸ ਮੂਵਮੈਂਟਸ ਸ਼ੁਰੂ ਹੋ ਗਈਆਂ ਇਹ ਸਦਾ ਹੀ ਇੱਕ ਅਦਰ ਯੂ ਨੋ ਇੱਕ ਦੂਸਰਾ ਜਿਹੜਾ ਓਪਰਾ ਹੈ ਖੜਾ ਕਰਦੇ ਨੇ ਜਿਹਨੂੰ ਕਿ ਤੁਸੀਂ ਹਰਾਉਣਾ ਹੈ ਮਾਰਨਾ ਹੈ ਕਿਉਂਕਿ ਉਹ ਤੁਹਾਨੂੰ ਨਹੀਂ ਤੇ ਮਾਰ ਦੇਗਾ ਜੀ ਟਰੰਪ ਬਣਿਆ ਹੀ ਸਟੀਵ ਬੈਨਨ ਦੀ ਫਿਲਾਸਫੀ ਤੇ ਦੇ ਕਾਲਡ ਇਟ ਕ੍ਰਿਸਚੀਅਨ ਇਕਨੋਮਿਕ ਨੈਸ਼ਨਲਿਜ਼ਮ ਸੋ ਜਿਹੜੇ ਵੀ ਇੱਥੇ ਜਿਹੜੀ ਕ੍ਰਿਸਚੀਅਨ ਕਮਿਊਨਿਟੀ ਹੈ ਦੇਖੋ ਐਟ ਦੀ ਐਂਡ ਆਫ ਦ ਡੇ ਦਿਸ ਵਿਲ ਅਪੀਲ ਟੂ ਦੈਮ ਐਜ਼ ਵੈਲ ਜੀ ਰਾਈਟ So, I mean, that's really where it is. And I think where it is coming from is ki unna nu disda hai ki there is a demographic shift in this country. Ji. That really is at the bottom of all this. And that tilt is racist, race-related rather, or race-based in its appearance. It's people like you and I who are, you know, the... ਜਿਹੜੇ ਲੋਕੀ ਆ ਰਹੇ ਹਨ ਦੂਸਰੇ ਕਲਚਰਸ ਤੋਂ ਆ ਰਹੇ ਨੇ ਦੂਸਰੇ ਉਹਨਾਂ ਦੇ ਰੰਗ ਨੇ ਉਹਨਾਂ ਦੇ ਵਰਨ ਜਾਤ ਦੂਸਰੀ ਹੈ ਇਹ ਚੀਜ਼ ਆਮ ਬੰਦੇ ਨੂੰ ਦਿਸਦੀ ਹੈ ਜੀ ਸੋ ਦੇਅਰ ਇਜ਼ ਐਨ ਅਪੀਲ ਟੂ ਦੈਮ ਉਹਨਾਂ ਨੂੰ ਲੱਗਦਾ ਕਿ ਯਾਰ ਇਹ ਸੱਚਮੁੱਚ ਹੀ ਗੱਲ ਇਹ ਹੋਣੀ ਹੈ ਦੈਟ ਇਜ਼ ਵੇਅਰ ਦਿਸ ਇਜ਼ ਕਮਿੰਗ ਫਰੋਮ ਐਸ ਫਾਰ ਐਸ ਆਈ ਕੈਨ ਟੈਲ ਜੀ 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 ਯੂ ਨੋ ਦੇਅਰ ਵਾਸ ਅ ਟਾਈਮ ਵੈਨ ਯੂ ਨੋ KKK ਵਾਸ ਦੇਅਰ ਇਟ ਵਾਸ ਐਕਸੈਪਟਡ ਕੋਰਟ ਨੇ ਕਿਹਾ ਹਾਂ ਬਈ ਦਿਸ ਇਜ਼ ਦੇਅਰ ਫਸਟ ਅਮੈਂਡਮੈਂਟ ਰਾਈਟ you know asi jim crow laws sige sab kuch there was a time then we felt that we have moved on but recent events jis tarah a january 6th the events nu investigate karan layi jada commission banana hai us nu oppose karna south asian hate crime de upar ek bill aanda hai us nu openly oppose karna ਇਹ ਸਾਰੀ ਚੀਜ਼ਾਂ ਯੂ ਨੋ 21st ਸੈਂਚਰੀ ਵਿੱਚ ਇਹ ਹੋ ਰਿਹਾ ਹੈ ਇਟ ਸੀਮਸ ਸਟ੍ਰੇਂਜ It seems strange that they are people who have an appetite for this. Maharaj ji, 21st century de vich duniya ch sara kujh ehi ho reha hai. Acha ji. Theek hai ji. Turkey vekh lo, Iran vekh lo, Saudi Arabia dekh lo. Utthe matlab ye ki is tarah tashaddud hi ho rahi hai. Ji. Right? People are being fed lies. Te lokan nu dekho baba sada Nanak dekho kehnde ne sara kujh mithya hoya hai. ਹੁਣ ਇਹ ਜੋ ਕੁਝ ਵੀ ਮਿੱਥ ਕੇ ਦੱਸ ਰਹੇ ਨੇ ਤੁਹਾਨੂੰ ਜੀ
ਦੁਨੀਆ ਉਸ ਗੋਲੀ ਨੂੰ ਖਾ ਰਹੀ ਹੈ ਔਰ ਉਸ ਗੋਲੀ ਦੇ ਸਿਰ ਤੇ ਪੋਲਿਟਿਕਸ ਚੱਲਦੀ ਹੈ। ਦੂਸਰੀ ਗੱਲ ਇਹ ਹੈ ਕਿ ਇਹ ਕੋਈ ਲੀਨੀਅਰ ਪ੍ਰੋਗਰੈਸ਼ਨ ਨਹੀਂ ਹੁੰਦਾ ਕਿ ਵੀ ਆਰ ਮੂਵਿੰਗ ਫਾਰਵਰਡ ਇਨ ਵਨ, ਇਟਸ ਨਾਟ ਯੂਨੀ ਡਾਇਰੈਕਸ਼ਨਲ, ਇਹ ਬੜੀ ਵਾਰੀ ਇਟਰੇਟਿਵ ਹੁੰਦਾ ਹੈ ਕੰਮ। ਜੀ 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 ਯੂ ਗੇਨ ਸਮ ਯੂ ਲੂਜ਼ ਸਮ, ਯੂ ਗੇਨ ਸਮ ਯੂ ਲੂਜ਼ ਸਮ, ਇਹਨਾਂ ਇਤਿਹਾਸ ਭਰਿਆ ਪਿਆ ਇਹੋ ਜਿਹੀਆਂ ਗੱਲਾਂ। ਜੀ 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 ਬਟ ਯੂ ਨੋ ਐਟ ਦੀ ਐਂਡ ਆਫ ਦੀ ਡੇ ਦਿਸ ਇਜ਼ ਆਲਸੋ ਦ ਵੇ ਹਿਸਟਰੀ ਪਲੇਸ ਆਊਟ, ਇਟਸ ਅ ਡਾਇਲੈਕਟੀਕਲ ਮੂਵਮੈਂਟ। ਹੈ ਜੀ, ਥੀਸਿਸ ਹੁੰਦੀ ਹੈ, ਐਂਟੀ ਥੀਸਿਸ ਹੁੰਦੀ ਹੈ, ਟਕਰਾਅ ਹੁੰਦਾ ਹੈ, ਉਸ ਟਕਰਾਅ ਦੇ ਵਿੱਚੋਂ ਕੁਛ ਨਿਕਲਦਾ ਹੈ, ਫਿਰ ਉੱਥੇ ਗੱਲ ਆ ਜਾਂਦੀ ਹੈ, ਉਹਦਾ ਆਪੋਜੀਸ਼ਨ ਨਿਕਲ ਆਉਂਦੀ ਹੈ, ਇਸ ਤਰ੍ਹਾਂ ਸਿਲਸਿਲਾ ਚੱਲਦਾ ਹੈ। ਇਫ ਯੂ ਲੁੱਕ ਐਟ ਹਿਸਟਰੀ ਬ੍ਰੌਡਲੀ, ਦੈਟ ਇਜ਼ ਹਾਊ ਇਟ ਇਜ਼। ਯੈਸ, ਵੀ ਮੇਡ ਪ੍ਰੋਗਰੈਸ ਇਨ ਡੀਡ, ਵੀ ਹੈਵ, ਉਹਦਾ ਰਿਐਕਸ਼ਨ ਵੀ ਤੇ ਹੋਏਗਾ ਨਾ ਥੋੜਾ ਬਹੁਤ। ਜੀ ਜੀ ਜੀ, ਸੋ ਆਈ ਥਿੰਕ ਵੀ ਆਰ ਸੀਇੰਗ ਦੈਟ ਰਿਐਕਸ਼ਨ। ਹਾਂਜੀ ਹਾਂਜੀ, ਇਟਸ ਡੇਂਜਰਸ, ਇਟਸ ਡੇਂਜਰਸ, ਬਟ ਵੀ ਆਰ ਸੀਇੰਗ ਦ ਰਿਐਕਸ਼ਨ। ਇਟਸ ਆਲਵੇਸ ਟੂ ਸਟੈਪਸ ਫਾਰਵਰਡ ਐਂਡ ਵਨ ਸਟੈਪ ਬੈਕ। Or maybe it's a spiral stair. You go back to the same place over and over again, and you say, "Yaar, ek gal main pehle vekhi hui hai, as I was telling you, ki itihas vich eh gallan ho chukiyan ne, lekin tusi onu kuch thode je alag nazariye to dekhde ho." Ji ji ji. You know, the same landscape pehle aaya hoya, I've seen this picture before, and we've seen this before in this country. Ji. So nothing new there, and yet it is a new situation. Ravinder ji, ਅਸੀਂ ਤੁਹਾਡੇ ਵਿਜ਼ਡਮ ਤੋਂ ਇੱਕ ਚੀਜ਼ ਹੋਰ ਜਿਹੜੀ ਸਮਝਣਾ ਚਾਹਾਂਗੇ, ਜਿਸ ਦਾ ਸੋਲਿਊਸ਼ਨ ਹਾਲੇ ਤੇ ਕੋਈ ਲੱਭ ਨਹੀਂ ਪਾਇਆ, ਬਟ ਅਸੀਂ ਪ੍ਰੋਬਲਮ ਨੂੰ ਸਮਝਣ ਵਿੱਚ ਸਾਡੀ ਹੈਲਪ ਕਰੋ। ਇਹ ਬੜਾ ਪੁਰਾਣਾ ਕਨਫਲਿਕਟ ਜਿਹੜਾ ਇਹ ਪੈਲਸਟੀਨ ਦਾ ਚੱਲਦਾ ਪਿਆ ਹੈ, ਇਜ਼ਰਾਈਲ ਐਂਡ ਪੈਲਸਟੀਨ ਦਾ ਉਸ ਏਰੀਆ ਵਿੱਚ, ਐਂਡ ਰੀਸੈਂਟ ਕੁਛ ਜਿਹੜੇ ਉੱਥੇ ਫਲੇਅਰ ਅਪਸ ਹੋਏ ਨੇ, ਸਾਨੂੰ ਸਾਡੀ ਕਮਿਊਨਿਟੀ ਨੂੰ ਥੋੜ੍ਹਾ ਜਿਹਾ ਇਸਦਾ ਹਿਸਟੋਰੀਕਲ ਬੈਕਗਰਾਊਂਡ ਸਮਝਾਓ। ਇਹ ਕਿਉਂ ਕਿਉਂ ਹੈਗਾ, ਐਂਡ ਵਾਈ ਕੈਨਟ ਵੀ ਫਾਈਂਡ ਅ ਸੋਲੂਸ਼ਨ ਫਾਰ ਦਿਸ? ਵਾਈ ਦਾ ਤੇ ਬੜਾ ਮੁਸ਼ਕਲ ਮਤਲਬ ਜਵਾਬ ਹੈ, ਲੇਕਿਨ ਆਈ ਕੈਨ ਸ਼ੇਅਰ ਮਾਈ ਥੌਟਸ ਵਿਦ ਯੂ। ਜੀ ਜੀ ਜੀ, ਯੂ ਨੋ, ਆਈ ਥਿੰਕ ਐਸ ਆਲ ਆਫ ਅਸ ਨੋ, ਇਹਦਾ ਜਿਹੜਾ ਇਮੀਡੀਏਟ ਟ੍ਰਿਗਰ ਸੀ, ਦੈਟ ਵਾਸ ਦੀ ਐਕਸਪਲਸ਼ਨ ਆਫ ਸਮ 6 ਫੈਮਿਲੀਜ਼ ਫਰੋਮ ਈਸਟ ਜਰੂਸਲਮ, ਜਿਹੜਾ ਇਮੀਡੀਏਟ ਜਿੱਥੋਂ ਇਹ ਸ਼ੁਰੂ ਹੋਇਆ ਹੈ ਇਹਨਾਂ ਦਾ ਰੌਲਾ। ਜੀ, ਕਿ ਫਰੋਮ ਟਾਈਮ ਟੂ ਟਾਈਮ the Israeli government has been applying some outmoded laws, land laws, to basically get, you know, move Palestinians out from certain areas. East Jerusalem te oh kabza kabze di gall hai, eh gall itthon shuru hui hai. Hun sawal eh hai ki eh ida hal kyon nahi hai, ohda sidha ja jawab de ke hal koi chahunda nahi hai. Right, ida itihas bada purana hai, lekin if we go back 100 years ji, you know, 19 world war de aale dole jaisi jaiye, eh di shuruaat Israel di aur ek conflict di jehdi aj maujooda ek conflict hai, us to pehlo hi bada lamba itihas hai, but we don't need to go there for now. Ji, but if you just go back to 100 years to what was called the Balfour Declaration, ji, ਇਹਦੀ ਬੁਨਿਆਦ ਹੋਵੇਗੀ ਇਹ ਮਾਡਰਨ ਜਿਹੜੀ ਇਜ਼ਰਾਈਲੀ ਪੈਲਸਟੀਨੀਅਨ ਕਨਫਲਿਕਟ ਇਜ਼ ਦ 1917 ਡੈਕਲੇਰੇਸ਼ਨ ਆਫ ਦ ਬੈਲਫੋਰ ਡੈਕਲੇਰੇਸ਼ਨ ਕੀ ਸੀਗੀ, ਵਿਚ ਅਸੈਂਸ਼ਲੀ ਸੈਡ ਦੈਟ ਵੀ ਆਰ ਗੋਇੰਗ ਟੂ ਮੇਕ ਅ ਪਲੇਸ ਫਾਰ ਅ ਜੂਇਸ਼ ਹੋਮਲੈਂਡ, ਦੇ ਯੂਜ਼ ਦ ਵਰਡ ਹੋਮਲੈਂਡ ਨਾਟ ਸਟੇਟ। ਜੀ ਹਾਂਜੀ, ਬਟ the declaration also said ki jehde utthe rehnde han Palestinians, ohna de jehde prejudices ne, ohna de interests ne, ohna nu harm nahi hoega. Acha, hun sawal eh paida hunda ki eh Balfour declaration hoya kyon? Hoya is karke ki badiyan eh sariyan na politics hundi hai, tuhanu pata hai, 1917 de vich jadon jang chhidi hoyi si, eh area jehda hai Ottoman Turkan de hethan si pichle 400 saalan ton. ਠੀਕ ਹੈ ਜੀ। ਅੱਛਾ, ਹੁਣ ਉਹਨਾਂ ਦਾ ਜੰਗ ਛਿੜ ਪਿਆ ਤੇ ਇੱਕ ਪਾਸੇ ਬ੍ਰਿਟਨ ਨੇ, ਇੱਕ ਪਾਸੇ ਕੈਲਫੇਟ, ਤੇ ਇਹਨਾਂ ਸੋ ਇੱਕ ਇਹ ਜੰਗ ਚੱਲ ਰਹੀ ਹੈ, ਇਹ ਜ਼ਮੀਨ ਖੋਣੀ ਹੈ ਉਹਨਾਂ ਤੋਂ। ਦੂਸਰੀ ਗੱਲ, ਬ੍ਰਿਟਿਸ਼ ਸਟ੍ਰੈਟੇਜਿਕ ਇੰਟਰਸਟ ਇਹ ਸਨ ਉਸ ਵੇਲੇ ਕਿ ਪੈਲਸਟਾਈਨ ਦੇ ਅੰਦਰ ਰੂਸ ਕੋਲ, ਫਰਾਂਸ ਕੋਲ, ਦੇ ਹੈਡ ਏਰੀਆਜ਼ ਆਫ ਇਨਫਲੂਐਂਸ ਆਲਰੇਡੀ, ਦ ਬ੍ਰਿਟਿਸ਼ ਡਿਡ ਨਾਟ, ਸੋ ਦੇ ਵਾਂਟਡ ਟੂ, ਐਂਡ ਦ ਵਰਡ ਦੇ ਯੂਜ਼ in some of the private correspondence that you can see is to develop a protege, ki bhi sada vi utthe ko banda hona chahida Palestine de andar, te usse vele naal ki ho reha si Europe de vich ki there was
a fair amount of anti-Jewish sentiment जी, रविंदर around जी, Europe. रविंदर जी मैं विच बोलन लाई मैं माफ़ी चाहता बट इस समा हो रहा है एक छोटी जी ब्रेक का बहुत इंपॉर्टेंट तुसी सानू गल दस रहे हो इस बारे गल करांगे एक छोटी जी ब्रेक के बाद तुसी वेखते रहो द वे फॉरवर्ड द वे फॉरवर्ड इज तुहाडा फिर तो स्वागत है मैं तुहाडा होस्ट हरजोत सिंह रविंदर जी ब्रेक ते जाण तो पहला तुसी दस रहे सीगे कि उस एरिया विच पैलेस्टीन दे एरिया विच कुछ पावर्स दी स्फेयर ऑफ इन्फ्लुएंस सीगे यूके अपना एक स्फेयर ऑफ अपना इन्फ्लुएंशियल इन्फ्लुएंस एरिया बनाना चाहता सीगा एंड एट द सेम टाइम ज्यूज नो यू नो इल ट्रीटमेंट हो रही सी सारी यू नो वर्ल्ड विच यूरोप विच देयर वाज फ्रांस वगैरह countries de vich khas karke there was a great deal of anti-Jewish sentiment ji at that time theek hai te us vele actually and then and naal ek movement vich chal pi si jinu assi zionist movement kehne aa ji Chaim Weizmann mera khayal oda naam in shad bhulda pya jehda founder si oh britain vich rehnda si te oh ohne eh movement vi shuru kar ditti si ki sanu ek jagah chahidi hai so angreza ne badi khubi naal अपनी स्ट्रेटेजिक लोड़ नूं भी पूरा कर लिया जी यहूदियां नूं एक जगह भी दे दी उन्हां नूं भी खुश कर लिया उस सदा लई उन्हां दे कुर्बान हो गए बलियार हो गए हाँ जी रॉथशाइल्ड वर्गे उन्हां नूं पैसे भी दिंदे होने हाँ जी लेकिन देखो कि ये एक तुसी किस तरह भी इहनूं देखो ये फलस्तीनियां नाल ना इंसाफी और उहदा सबूत ये है कि आई एक्चुअली पुल्ड आउट अ कोट फ्रॉम बेलफोर हिमसेल्फ जी in a letter that he wrote privately to Lord Curzon followed him as the foreign secretary Jee. because Lord Curzon you know the only Jew in the British cabinet Asquith he was against giving the Jews a homeland there Achha. they were thinking of Uganda or Argentina and the Jews there were not really that concerned ki kithe milda hai unhon se kithe deo sanu ko jagah ji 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 eh dekho ਇਥੋਂ ਤੁਹਾਨੂੰ ਪਤਾ ਲੱਗਦਾ ਹੈ ਕਿ ਦੇਰ ਵਾਸ ਡਿਸੈਪਸ਼ਨ ਇਨਵੋਲਵ ਬਿਕੋਜ਼ ਐਂਡ ਆਈਲ ਰੀਡ ਥੀਸ ਟੂ ਲਾਈਨਸ ਆਊਟ ਟੂ ਯੂ ਜ਼ਾਇਨਿਜ਼ਮ ਬੀ ਇਟ ਰਾਈਟ অর ਰੋਂਗ ਗੁੱਡ অর ਬੈਡ ਇਜ਼ ਰੂਟਡ ਇਨ ਏਜ ਲੌਂਗ ਟ੍ਰੈਡੀਸ਼ਨ ਇਨ ਪ੍ਰੈਜ਼ੈਂਟ ਨੀਡਸ ਇਨ ਫਿਊਚਰ ਹੋਪਸ ਆਫ ਅ ਫਾਰ ਪ੍ਰੋਫਾਉਂਡਰ ਇੰਪੋਰਟ ਦੈਨ ਦ ਡਿਜ਼ਾਇਰਸ অর ਪ੍ਰੈਜੁਡਿਸਸ ਆਫ ਦ 700,000 ਅਰਬਸ ਹੂ ਨਾਓ ਇਨਹੈਬਿਟ ਦ ਲੈਂਡ ਦਿਸ ਇਜ਼ ਬੈਲਫਾਰ ਇਹ ਤੁਹਾਨੂੰ ਦੱਸਦਾ ਹੈ ਕਿ ਉਹਨਾਂ ਦਾ ਬਾਇਸ ਕੀ ਸੀ ਦੇ ਡਿਡਨਟ ਰੀਲੀ ਗਿਵ ਅ ਹੂਟ ਹੁਣ ਪ੍ਰੋਬਲਮ ਇਹ ਹੈ ਕਿ ਉਦੋਂ ਤੋਂ ਲੈ ਕੇ ਹੁਣ ਤੱਕ ਹੋ ਕੀ ਰਿਹਾ ਹੈ ਕਿ ਯੂ ਐਸ ਏ ਦੀ ਆੜ ਵਿੱਚ ਵੈਸਟਰਨ ਪਾਵਰਸ ਦੀ ਆੜ ਦੇ ਥੱਲੇ ਇਜ਼ਰਾਇਲ ਜਿਹੜਾ ਹੈ ਜ਼ਮੀਨ ਆਪਣੀ ਵਧਾਈ ਜਾ ਰਿਹਾ ਉਹ ਤੁਹਾਨੂੰ ਨਜ਼ਰ ਆਉਂਦਾ ਹੀ ਪਿਆ 47 ਚ ਲਈ 67 ਚ ਲਈ ਸਹਿਜੇ ਸਹਿਜੇ ਕਰਦੇ ਕਰਦੇ ਸੈਟਲਮੈਂਟਸ ਬਣਾਉਂਦੇ ਬਣਾਉਂਦੇ ਉਹ ਆਪਣਾ ਸਫੀਅਰ ਆਫ ਇਨਫਲੂਐਂਸ ਵਧਾ ਹੀ ਰਹੇ ਨੇ ਘਟਾ ਨਹੀਂ ਰਹੇ ਟੂ ਸਟੇਟ ਥਿਊਰੀ ਸਾਰੇ ਲਿਪ ਸਰਵਿਸ ਦਿੰਦੇ ਹਨ रविंदर जी बिफोर वी गो टू दिस मैं एक चीज़ तुहानू पुछना चाह रहा सीगा यू नो वी हैव ऑलवेज हर्ड कि जब ये आर्ग्यूमेंट दिता जाता है कि ये जो पैलेस्टीनियन लैंड है जो आर्ग्यूमेंट दैट कम्स फ्रॉम द ज्यूइश साइड और द ज़ियोनिस्ट साइड इज़ कि बई ये साडा प्रोमिस्ड लैंड है ਆਪਾਂ ਇਸ ਲੈਂਡ ਨੂੰ ਓਨ ਕਰਦੇ ਸਾਂ ਦੇਰ ਵਾਸ ਨਥਿੰਗ ਕਾਲਡ ਪੈਲੇਸਟੀਨ ਅਰਲੀਅਰ ਇਹ ਸਾਰਾ ਜਿਊਜ਼ ਦਾ ਲੈਂਡ ਸੀਗਾ ਐਂਡ ਵੀ ਵਰ ਥਰੋਨ ਆਊਟ ਆਫ ਦਿਸ ਪਲੇਸ ਸਮ 2000 ਈਅਰਸ ਬੈਕ ਔਰ ਯੂ ਨੋ ਡਿਫਰੈਂਟ ਰੂਲਰਸ ਆਇਆ ਅਲੈਗਜ਼ੈਂਡਰ ਆਇਆ ਆਟੋਮਨਸ ਲੇਟ ਆਏ ਉਸ ਤੋਂ ਪਹਿਲੇ ਕਈ ਇਸਲਾਮਿਕ ਇਨਵੇਡਰਸ ਜਿਸ ਦੇ ਵਿੱਚ ਇਹਨਾਂ ਨੂੰ ਫਰੋਮ ਟਾਈਮ ਟੂ ਟਾਈਮ ਜਿਊਜ਼ ਨੂੰ ਕੱਢਿਆ ਗਿਆ ਉੱਥੇ ਦੀ ਜਿਹੜੀ ਹਕੂਮਤ ਸੀ ਉਹ ਬਦਲਦੀ ਗਈ but it was a promised land they had to go back to that place they originally owned that place is there any merit to that argument kya a argument wajib hai ga main ida jawab jehda hai na ji lord curzon di correspondence to de dena to belfar theek hai kyunki ye log involved san ji ise argument da jawab ohne ditta haan ji kehnda ki agar assi ye mann liye ki 1200 saal pehlo inna da homeland si hai hun ਥੋੜੀ ਦੇਰ ਪਹਿਲਾਂ ਦੀ ਗੱਲ ਹੈ ਜੀ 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 ਕਹਿੰਦਾ ਉਸੇ ਆਰਗੂਮੈਂਟ ਨੂੰ ਜੇ ਅਸੀਂ ਮੰਨ ਲਈਏ ਦੈਨ ਵੀ ਹੈਵ ਅ ਗ੍ਰੇਟਰ ਕਲੇਮ ਔਨ ਫਰਾਂਸ ਜੀ ਦੈਨ ਦੇ ਹੈਵ ਔਨ ਪੈਲਸਟਾਈਨ ਓਕੇ ਪਹਿਲੀ ਤੇ ਇਹ ਗੱਲ ਹੈ ਜੀ ਦੂਸਰੀ ਗੱਲ 400 ਸਾਲਾਂ ਤੋਂ ਤੇ ਉੱਥੇ ਆਟੋਮਨ ਤੁਰਕ ਰਹਿੰਦੇ ਮਤਲਬ ਉਹਨਾਂ ਦਾ ਰਾਜ ਹੈ ਉਹਦੇ ਉੱਥੇ ਪਿਆਰ ਰਹਿੰਦੇ ਨੇ
ਜੀ ਤੀਸਰੀ ਗੱਲ ਇਹ ਵੇ ਕਿ ਇਹਨਾਂ ਨੂੰ ਕੋਈ ਪੁੱਛੇ ਕਿ ਵੀ ਇਹਨਾਂ ਨੂੰ ਕਿੰਨੇ ਪ੍ਰੋਮਿਸ ਕੀਤਾ ਸੀ ਇਹ ਤੁਸੀਂ ਆਪੇ ਹੀ ਜ਼ਿਹਨ ਚ ਬਣਾ ਲਓ ਇਹ ਦੇਖੋ ਨਾ ਮਿੱਥੀ ਹੋਈ ਗੱਲ ਦੇ ਨਾ ਜੀ ਜੀ ਮਿੱਥ ਲੈਂਦਾ ਬੰਦਾ ਹੁਣ ਅਸੀਂ ਹੁਣ ਮਿੱਥਿਆ ਹੈ ਕਿ ਜੇ ਸਿੱਖ ਜਿਹੜੇ ਨੇ ਕਾਲਪੁਰਖ ਦੀ ਫੌਜ ਪਰ ਹੈਗੇ ਤੇ ਨਹੀਂ ਨਾ ਸੋ ਅਸੀਂ ਆਪਣੀਆਂ ਮਿੱਥਸ ਬਣਾ ਲੈਂਦੇ ਹਾਂ ਜੀ ਉਹਦੇ ਤੇ ਫਿਰ ਅਸੀਂ ਰਹਿੰਦੇ ਹਾਂ ਮੈਂ ਤੁਹਾਨੂੰ ਪੁੱਛਣਾ ਚਾਹ ਰਿਹਾ ਸੀਗਾ ਕਿ ਅਗਰ ਆਪਾਂ ਇਸ ਆਰਗੂਮੈਂਟ ਨੂੰ ਫੋਲੋ ਕਰੀਏ ਤੇ ਅਸੀਂ ਜਿਸ ਜ਼ਮੀਨ ਤੇ ਬੈਠੇ ਹਾਂ ਕੋਈ ਕਿਹਾ ਕੋਈ ਨੇਟਿਵ ਅਮੈਰੀਕਨਸ ਆ ਕੇ ਕਹਿ ਸਕਦੇ ਕਿ ਵੀ 400 ਸਾਲ ਇਟਸ ਡਾਕੂਮੈਂਟਡ ਕਿ ਇਹ ਜਿਹੜਾ ਇਲਾਕਾ ਸੀ ਇਹ ਤੇ ਸਾਡਾ ਸੀਗਾ ਹੁਣ ਤੁਸੀਂ ਬਾਹਰ ਚਲੋ ਥੈਂਕ ਯੂ ਵੈਰੀ ਮੱਚ ਥੈਂਕ ਯੂ ਵੈਰੀ ਮੱਚ ਜੀ ਬਿਲਕੁਲ ਜੀ ਬਿਲਕੁਲ ਤੇ ਬਿਲਕੁਲ ਇਹ ਇਹ ਗੱਲ ਅਸੀਂ ਸਮਝਦੇ ਹਾਂ ਅਤੇ ਤੁਸੀਂ ਸਾਨੂੰ ਦੱਸਣ ਲੱਗੇ ਸੀਗੇ ਕਿ ਲੇਟਰ ਕੀ ਡਿਵਲਪਮੈਂਟਸ ਹੋਈ ਹਨ ਅਰਬ ਇਜ਼ਰਾਈਲ ਵਾਰ ਹੋਈ 1948 ਵਿੱਚ ਦੈਨ ਅਗੇਨ ਇਨ 1967 ਕੀ ਡਿਵਲਪਮੈਂਟਸ ਐਂਡ ਕੀ ਰਿਜ਼ਲਟਸ ਹੋਏ ਉਹਦੇ ਮਤਲਬ ਇਹ ਰਿਜ਼ਲਟਸ ਇਹੀ ਨੇ ਕਿ ਜਿਹੜੇ ਫਲਸਤੀਨੀਆਂ ਦੀ ਉੱਥੇ ਥੋੜ੍ਹੀ ਬਹੁਤ ਜ਼ਮੀਨ ਹੈ ਉਹ ਘਟਦੀ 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 ਘੱਟ ਹੀ ਰਹੀ ਹੈ ਜੀ 47 ਤੋਂ ਜਿਹੜੀਆਂ ਵੈਸਟਰਨ ਪਾਵਰਸ ਨੇ ਇਹ ਪ੍ਰੋਮਿਸ ਕਰਦੀਆਂ ਆ ਰਹੀਆਂ ਨੇ ਕਿ ਅਸੀਂ ਇੱਥੇ ਟੂ ਸਟੇਟ ਥਿਅਰੀ ਜਿਹੜੀ ਚੱਲ ਰਹੀ ਹੈ ਇਹਨੂੰ ਬਣਾਵਾਂਗੇ ਹੈ ਜੀ ਉਹ ਹੁਣ ਤੱਕ ਤੇ ਬਣੀ ਕੋਈ ਨਹੀਂ ਨਾ ਹੀ ਮੈਨੂੰ ਜਿੱਥੋਂ ਤੱਕ ਮੈਨੂੰ ਜਾਪਦਾ ਇਹਨਾਂ ਦਾ ਕੋਈ ਇੰਟਰਸਟ ਟੂ ਸਟੇਟ ਥਿਅਰੀ ਟੂ ਸਟੇਟ ਐਸਟੈਬਲਿਸ਼ ਕਰਨ ਵਿੱਚ ਬਟ ਉਹਦੇ ਹਮਾਸ ਇਹਨਾਂ ਦਾ ਸਾਰਾ ਜਿਹੜਾ ਮੁੱਦਾ ਹੈ ਜੀ ਇਸ ਇਲਾਕੇ ਵਿੱਚ ਇਸ ਖਿੱਤੇ ਵਿੱਚ ਉੱਥੋਂ ਦੀਆਂ ਰਿਸੋਰਸਸ ਨੂੰ ਕਾਬੂ ਕਰਨ ਦਾ ਕਿਉਂਕਿ ਉੱਥੇ ਸਿਰਫ ਤੇਲ ਹੀ ਨਹੀਂ ਹੈ ਉੱਥੇ ਅਫਰੀਕਾ ਦੇ ਵਿੱਚ ਅਫਰੀਕਾ ਨਾਲ ਲੱਗਦਾ ਜੀ ਉੱਥੇ ਅਫਰੀਕਾ ਦੇ ਵਿੱਚ ਇਹਨਾਂ ਦੀ ਚੀਨ ਦੇ ਨਾਲ ਚੱਲ ਰਹੀ ਹੈ ਗੁੱਥਮ ਗੁੱਥਾ ਪੇ ਹੁੰਦੇ ਨੇ ਓਵਰ ਯੂ ਨੋ ਓਰਸ ਐਂਡ ਮੈਂਗਨੀਜ਼ ਐਂਡ ਅਦਰ ਮਿਨਰਲਸ ਉੱਥੇ ਬਹੁਤ ਨੇ ਮੋਰੋਕੋ ਦੇ ਵਿੱਚ ਖਾਸ ਕਰਕੇ ਸੋ ਦੇ ਆਰ ਲੁਕਿੰਗ ਟੂ ਕੰਟਰੋਲ ਦੇਅਰ ਸੈਕੰਡਰੀ ਪੈਸੇਜਸ ਆਲ ਦ ਵੇ ਇਨਟੂ ਦ ਸਾਊਥ ਸਾਊਥ ਏਸ਼ੀਆ ਸੋ ਇਹ ਸਟ੍ਰੈਟੇਜਿਕ ਇੰਟਰਸਟ ਹੈਗੇ ਨੇ ਵੈਸਟਰਨ ਵੱਡੀਆਂ ਤਾਕਤਾਂ ਦੇ ਉਹ ਥੋੜੇ ਬਹੁਤ ਫਲਸਤੀਨੀਆਂ ਨੂੰ ਕੌਣ ਪੁੱਛਦਾ ਰਵਿੰਦਰ ਜੀ ਤੁਸੀਂ ਇੱਕ ਬੜੇ ਡਿਫਰੈਂਟ ਰੈਲਮ ਵਿੱਚ ਜਾ ਰਹੇ ਹੋ ਐਂਡ ਯੂ ਨੋ ਮੈਂ ਵੀ ਵੋਂਡਰ ਐਂਡ ਆਈ ਡੋਂਟ ਨੋ ਹਾਊ ਵੁੱਡ ਯੂ ਲੁੱਕ ਐਟ ਦਿਸ ਇਸ ਵੇਲੇ ਵੀ ਜਿਹੜਾ ਫਲੇਅਰ ਅਪ ਹੋਇਆ ਉਹ ਡੈਮੋਕ੍ਰੈਟਿਕ ਐਡਮਿਨਿਸਟ੍ਰੇਸ਼ਨ ਦੇ ਥੱਲੇ ਹੋਇਆ ਲਾਸਟ ਜਿਹੜਾ ਫਲੇਅਰ ਅਪ ਹੋਇਆ ਸੀਗਾ ਉਹ ਓਬਾਮਾ ਦੇ ਅੰਡਰ ਹੋਇਆ ਸੀ ਵਾਈਲ ਟਰੰਪ ਵਾਜ ਯੂ ਨੋ ਇਨ ਡਿਊਰਿੰਗ ਹਿਸ ਐਡਮਿਨਿਸਟ੍ਰੇਸ਼ਨ ਉੱਥੇ ਕੋਈ ਫਲੇਅਰ ਅਪ ਇੱਦਾਂ ਦਾ ਨਹੀਂ ਹੋਇਆ ਨਾਓ ਇਜ਼ ਇਟ ਦੈਟ ਦ ਇਜ਼ਰਾਈਲੀ ਗਵਰਨਮੈਂਟ ਫੀਲਸ ਐਮਬੋਲਡਨਡ ਕਿ ਆਪਾਂ ਇਸ ਲਈ ਕੋਈ ਆਪਣੀ ਉਹ ਬੈਠੀ ਹੋਈ ਹੈ ਆਪਾਂ ਕੁਛ ਕਰ ਲਈਏ ਆਪਣੀ ਸਪੋਰਟਿੰਗ ਐਡਮਿਨਿਸਟ੍ਰੇਸ਼ਨ ਬੈਠੀ ਹੈ ਵਿਚ ਇਜ਼ ਨੋਟ ਦ ਆਰਗੂਮੈਂਟ ਵੀ ਹੇਅਰ ਔਰ ਜਿਹੜੀ ਦੂਸਰੀ ਸਾਈਡ ਹੈ ਪੈਲਸਟੀਨੀਅਨ ਸਾਈਡ ਉਹ ਇਹ ਫੀਲ ਕਰਦੇ ਹਨ ਕਿ ਇਸ ਲਈ ਕਮਜ਼ੋਰ ਸਰਕਾਰ ਬੈਠੀ ਹੈ ਆਪਾਂ ਕੁਛ ਕਰ ਲਈਏ ਬਟ ਵੀ ਸੀ ਦ ਇੰਸਟੀਗੇਸ਼ਨ ਐਜ ਮੋਸਟਲੀ ਕਮ ਫਰੋਮ ਯੂ ਨੋ ਐਜ਼ ਯੂ ਸੈਡ ਇਟ ਸਟਾਰਟਡ ਫਰੋਮ ਦ ਮੂਵਿੰਗ ਆਫ ਦੋਜ਼ ਸਿਕਸ ਫੈਮਿਲੀਜ਼ ਬਿਕੋਜ਼ ਦੇ ਆਰ ਟਰਾਇੰਗ ਟੂ ਆਕੂਪਾਈ ਮੋਰ ਲੈਂਡ ਕਿਵੇਂ ਵੇਖਦੇ ਹੋ ਸੀ ਹਾਊ ਡੂ ਯੂ ਸੀ ਇਜ਼ ਦੇ ਆਰ ਵੀ ਕਨੈਕਟਿੰਗ ਐਨੀ ਡੋਟਸ ਹੇਅਰ ਕਿ ਕਿਵੇਂ ਹਾਊ ਡੂ ਯੂ ਲੁੱਕ ਐਟ ਦਿਸ ਇਟ ਯੂ ਨੋ ਇਟ ਮੇ ਬੀ ਆਲ ਆਫ ਦਿ ਅਬਵ ਜੀ ਜੀ ਦੇਖੋ Trump, on the one hand, gave the Israelis full hand. ਕਿ ਤੁਸੀਂ ਜਿਵੇਂ ਇਹਨਾਂ ਨੂੰ ਮਾਰਨਾ ਕੁੱਟਣਾ ਹੈ ਕੁੱਟੋ ਠੀਕ ਹੈ ਖੁੱਲੀ ਖੁੱਲੀ ਛੁੱਟੀ ਸੀ Is there any truth to that? ਕੋਈ ਜ਼ਮੀਨ ਤੇ ਐਕਸ਼ਨ ਨਜ਼ਰ ਨਹੀਂ ਆਇਆ There is absolutely truth to it. I mean, after all, ਤੁਸੀਂ ਦੇਖੋ ਉਹਨਾਂ ਨੇ ਸੈਟਲਮੈਂਟਸ ਕਿੰਨੀਆਂ ਵਧਾਈਆਂ ਨੇ ਉਹਦੇ ਥੱਲੇ But Trump was an isolationist also. So he had no interest in conflicts abroad. Because oda agenda we see and he was by temperament an isolationist he did not want to get into any conflicts outside but make no mistake where he stood on this israeli palestinian conflict dekho jerusalem nu unne capital bhi bana liya apne son in laws jewish oh phir jehde tode hoye ne the abraham agreements dusre riyastan nal united arab emirates nal ਤੇ ਹੋਰ ਕੀ ਮੋਰੋਕੋ ਨਾਲ ਇੱਧਰ ਉੱਧਰ ਕੀਤੇ ਨੇ ਨਾ ਉਹਨਾਂ ਨੇ ਐਗਰੀਮੈਂਟਸ ਕੀਤੀਆਂ ਨੇ ਨਾ ਉਹਨਾਂ ਨੇ ਪਿੱਛੇ ਦੇ ਹੈਵ ਰੈਕਗਨਾਈਜ਼ਡ ਇਜ਼ਰਾਈਲ ਰਾਈਟ ਸੋ ਦ ਥਿੰਗ ਇਜ਼ ਦਿਸ ਥੀਸ ਕੰਟਰੀਜ਼ ਮੇ ਅਪੀਅਰ ਐਸ ਦੋ ਦੇ ਆਰ ਐਟ ਵਾਰ ਵਿਦ ਈਚ ਅਦਰ ਬਟ ਹੁਣ ਦੇਖੋ ਇਜ਼ਰਾਈਲ ਦਾ ਤੇ ਸਾਊਦੀ ਅਰੇਬੀਆ ਦਾ ਡਿਪਲੋਮੈਟਿਕ ਲੈਵਲ ਤੇ ਕੰਮ ਬੜੀ ਦੇਰ ਤੋਂ ਚੱਲ ਰਿਹਾ
ਤੁਰਕੀ ਦੇ ਨਾਲ ਉਹਨਾਂ ਦੀਆਂ ਕਾਉਂਸਲਟ ਚੱਲ ਰਹੀਆਂ ਨੇ ਪਰਦੇ ਦੇ ਥੱਲੇ, ਠੀਕ ਹੈ, ਬਿਕੋਜ਼ ਔਰ ਅਮਰੀਕਾ ਦਾ ਜਿੱਥੋਂ ਤੱਕ ਮੈਨੂੰ ਸਮਝ ਪੈਂਦੀ ਹੈ ਇਹ ਗੋਲ ਹੈ ਕਿ ਇੱਥੇ ਇਹੋ ਜਿਹੀਆਂ ਹੀ ਤਾਕਤਾਂ ਰੱਖਣੀਆਂ ਨੇ ਜਿਹੜੀਆਂ ਸਾਡੇ ਥੱਲੇ ਰਹਿਣ, ਸਾਡੀ ਗੱਲ ਸੁਣਨ ਤੇ ਆਪਣੇ ਬੰਦਿਆਂ ਨੂੰ ਦਬਾ ਕੇ ਰੱਖਣ, ਵਿਦ ਦੀ ਐਕਸੈਪਸ਼ਨ ਆਫ ਇਜ਼ਰਾਇਲ ਨੇਵੀ. ਸੋ ਯੂ ਹੈਵ ਸਾਊਦੀ ਅਰੇਬੀਆ, UAE, ਜਿਹੜੀਆਂ ਫੈਮਿਲੀਜ਼ ਨੇ ਜਿਹਨਾਂ ਨੇ ਦਬੋਚ ਕੇ ਰੱਖਿਆ ਹੈ ਸਾਰਿਆਂ ਨੂੰ, ਉਹਨਾਂ ਨੇ ਪੈਸੇ ਪੂਸੇ ਵੰਡ ਦਿੱਤੇ ਨੇ, ਖੁਸ਼ ਨੇ. ਸੋ ਆਈ ਪਰਸਨਲੀ ਥਿੰਕ ਕਿ ਇਹ ਜਿਹੜਾ ਹੈ ਨਾ ਸਟਰੈਟਜੀ, ਇਹ ਵੈਸਟਰਨ ਪਾਵਰਸ ਦੀ ਸਟਰੈਟਜੀ ਹੈਗੀ ਹੈ, ਕਿਉਂਕਿ ਦੇਖੋ ਸਭ ਤੋਂ ਤਾਕਤਵਰ ਮੁਲਕ ਤੇ ਇਹੀ ਹੈ, ਇਹਨਾਂ ਹੀ ਕੰਟਰੋਲ ਰੱਖਣਾ ਹੈ ਨਾ ਦੁਨੀਆਂ ਦਾ. ਹੁਣ ਉੱਧਰ ਮਿਡਲ ਈਸਟ ਦੇ ਵਿੱਚ ਚੀਨ ਦੇ ਨਾਲ ਟੱਕਰਾਂ ਹੋ ਰਹੀਆਂ ਨੇ ਨਾ ਇਹਨਾਂ ਦੀਆਂ, ਇਰਾਨ ਦੇ ਵਿੱਚ ਟੱਕਰ ਹੋ ਰਹੀ ਹੈ ਨਾ. ਸੋ ਦੈਟਸ ਹਾਊ ਆਈ ਸੀ ਇਟ. ਰਵਿੰਦਰ ਜੀ, ਬਹੁਤ ਸਾਰੀਆਂ ਥਿਊਰੀਜ਼ ਹਨ, ਬਹੁਤ ਸਾਰੀਆਂ ਕੰਸਪੀਰੇਸੀ ਲੈਵਲ ਤੇ ਵੀ ਥਿਊਰੀਜ਼ ਹਨ, ਵੀ ਡੋਂਟ ਨੋ ਵਟ ਟੂ ਬਲੀਵ, ਬਟ ਜਿਹੜੀ ਗੱਲ ਤੁਸੀਂ ਪਹਿਲਾਂ ਕਹੀ ਸੀ ਕਿ ਬਈ ਇਹ ਸਭ ਜੋ ਹੋ ਰਿਹਾ ਹੈ ਇਟ ਸਾਊਂਡਡ ਐਜ਼ ਇਫ ਅਸੀਂ ਮੋਹਰੇ ਹਾਂ, ਇਹ ਸਭ ਮਿੱਥਿਆ ਹੋਇਆ ਹੈ, ਇਹ ਜਿਹੜਾ ਕੋਨਸੈਪਟ ਹੈ ਇਸ 'ਤੇ ਆਪਾਂ ਥੋੜ੍ਹੀ ਜਿਹੀ ਗੱਲ ਕਰਦੇ ਹਾਂ, ਥੋੜ੍ਹਾ ਇਸ 'ਤੇ ਹੋਰ ਤੁਸੀਂ ਚਾਨਣਾ ਪਾਓ ਇੱਕ ਛੋਟੀ ਜਿਹੀ ਬ੍ਰੇਕ ਦੇ ਬਾਅਦ. ਤੁਸੀਂ ਵੇਖਦੇ ਰਹੋ ਦ ਵੇ ਫੋਰਵਰਡ. ਦ ਵੇ ਫੋਰਵਰਡ 'ਚ ਤੁਹਾਡਾ ਫਿਰ ਤੋਂ ਸਵਾਗਤ ਹੈ, ਮੈਂ ਤੁਹਾਡਾ ਹੋਸਟ ਹਰਜੋਤ ਸਿੰਘ. ਰਵਿੰਦਰ ਜੀ, ਬ੍ਰੇਕ 'ਤੇ ਜਾਣ ਤੋਂ ਪਹਿਲਾਂ ਤੁਸੀਂ ਕਿਹਾ ਕਿ ਇਹ ਜਿੰਨਾ ਕੁਛ ਹੈਗਾ ਇਹ ਸਭ ਕੁਛ ਪਹਿਲਾਂ ਦਾ ਮਿੱਥਿਆ ਹੋਇਆ, ਸਾਨੂੰ ਪਲੀਜ਼ ਦੱਸੋਗੇ ਤੁਸੀਂ ਕੀ ਕਹਿਣਾ ਚਾਹ ਰਹੇ ਹੋ? ਪਹਿਲਾਂ ਦਾ ਨਹੀਂ ਮਿੱਥਿਆ, ਨਾਲ ਨਾਲ ਮਿੱਥੀ ਜਾਂਦੇ ਹਾਂ. ਓਕੇ, ਸੋ ਕਹਿਣ ਦਾ ਮੇਰਾ ਮਤਲਬ ਇਹ ਹੈ ਕਿ ਦੇਖੋ ਵਟ ਆਈ ਐਮ ਟ੍ਰਾਇੰਗ ਟੂ ਰੀਲੀ ਸੇ, ਥੋੜ੍ਹੀ ਜਿਹੀ ਫਿਲੋਸੋਫਿਕ ਜੀ ਗੱਲ ਹੈ. ਜੀ ਜੀ ਜੀ. ਇਹ ਵਟ ਇਜ਼ ਦ ਟਰੂਥ, ਸੱਚ ਕੀ ਹੈ, ਇਹਦੀ ਤਹਿ ਤੱਕ ਜਾਣਾ ਸਾਡੇ ਲਈ ਵਰਚੁਅਲੀ ਇੰਪੋਸੀਬਲ. ਇਹ ਮੇਰਾ ਕਹਿਣ ਦਾ ਮਤਲਬ ਹੈ ਕਿ ਅਸੀਂ ਜੋ ਕੁਛ ਵੀ ਹੁਣ ਦੇਖੋ ਜੋ ਮੈਂ ਤੁਹਾਨੂੰ ਕਹਿ ਰਿਹਾ ਵਾਂ ਜੀ, ਮੇਰੇ ਕਹਿਣ ਔਰ ਤੁਹਾਡੇ ਸੁਣਨ 'ਚ ਹੀ ਅੰਤਰ ਹੈ. You know, you are picking up the same word, but you're absorbing it differently. Kehnda mera matlab ye hai ki assi jadon kise environment vich palde jamde haan, we are given a translated view of the world. Sade parents sanu dasde hain, right, initially. Ji. That is what you have in your head. Ji. Eh hun jinniyan vi dekho duniya vich ladaiyan ho rahiyan ne. Ji. ਇੱਕ ਵਿਚਾਰਧਾਰਾ ਤੇ ਲੜਾਈ ਚੱਲ ਰਹੀ ਹੈ ਨਾ ਜੀ, ਤੇ ਵਿਚਾਰਧਾਰਾਵਾਂ ਤੇ ਮਿੱਥੀਆਂ ਹੁੰਦੀਆਂ ਨੇ. ਅਸੀਂ ਪਹਿਲਾਂ ਮਿੱਥ ਲੈਣੇ ਆ ਕਿ ਅਸੀਂ ਮਤਲਬ ਸਾਡੀ ਹਕੀਕਤ ਇਹ ਹੈ, ਦੂਸਰੇ ਦੀ ਹਕੀਕਤ ਕੁਛ ਹੋਰ ਹੈ, ਫਿਰ ਉਸ ਮਿੱਥੀਆਂ ਹੋਈਆਂ ਗੱਲਾਂ ਤੇ ਸਾਡੀ ਆਪਸ ਵਿੱਚ ਲੜਾਈ ਝਗੜੇ ਰਹਿੰਦੇ ਨੇ. ਬੋਟਮ ਲਾਈਨ ਇਹੀ ਹੈ ਜੀ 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 ਜੀ. ਮਿੱਥੇ ਹੋਏ ਦਾ ਮਤਲਬ ਇਹ ਵੀ, ਮਿੱਥੇ ਹੋਏ ਦਾ ਮਤਲਬ ਹੁੰਦਾ ਹੈ ਕਿ ਮੈਨੂਫੈਕਚਰਡ, ਅਸੀਂ ਆਪਣੀ ਰਿਐਲਿਟੀ ਆਪ ਹੀ ਮੈਨੂਫੈਕਚਰ ਕਰਦੇ ਹਾਂ, ਸੋਚਦੇ ਹਾਂ ਕਿ ਦਿਸ ਇਜ਼ ਰੀਅਲ. ਜੀ ਜੀ. ਦੂਸਰੀ ਗੱਲ ਮਿੱਥੇ ਦੀ ਹੁੰਦੀ ਹੈ ਕਿ ਉਹ ਸਦਾ ਹੀ ਇੰਪਰਮਨੈਂਟ ਹੁੰਦੀ ਹੈ. ਹੂੰ. ਮਿੱਥ ਨਾ ਵੀ ਉਹ ਇਟਸ ਨੈਵਰ ਪਰਮਨੈਂਟ. ਦ ਵਰਲਡ ਇਜ਼ ਕਨਸਟੈਂਟਲੀ ਚੇਂਜਿੰਗ. ਹੂੰ. ਇਵੈਂਟਸ ਆਰ ਆਲਵੇਜ਼ ਹੈਪਨਿੰਗ. ਅੱਜ ਜਿਹੜਾ ਦੇਖੋ ਲਿਜ਼ ਚੇਨੀ ਬੈਠੀ ਹੋਈ ਹੈ, ਸ਼ੀ ਪ੍ਰੋਬੇਬਲੀ ਥਿੰਕਸ ਕਿ ਯਾਰ 2024 ਦੇ ਬਾਅਦ ਕਈ ਕੁਝ ਹੋ ਜਾਏਗਾ, ਆਪਣਾ ਚਾਂਸ ਵੀ ਬਣ ਸਕਦਾ ਪਲੇਇੰਗ ਦ ਲੌਂਗ ਗੇਮ. ਜੀ ਜੀ. ਸੋ ਦੈਟਸ ਵਾਟ ਆਈ ਮੀਨ ਬਾਈ ਮਿੱਥਿਆ, ਕਿ ਵੀ ਇਹ ਸਾਰਾ ਕੁਝ ਅਸੀਂ ਅਪਣਾ ਕੇ ਕੋਈ ਪੁਆਇੰਟ ਆਫ ਵਿਊ ਉਹਦੇ ਤੇ ਅਸੀਂ ਅੜ ਜਾਂਦੇ ਹਾਂ. Ravinder ji, we have the privilege of having you here today. Tusi asi tonu sikhi da ek scholar dekhde ha, te main tonu ek cheez puchna chahunga. Kai na youngsters sanu e puchde ne, mainu personally puchhe kuch youngsters ne, oh unhone gal kiti ki bhai ek corona di mahamari kyun hoyi hai, they trying to understand ki rab da ide ch ki hath hai, ki role hai, kyun edda karda hai. ਅਤੇ ਉਹਨਾਂ ਨੂੰ ਕਈ ਬਜ਼ੁਰਗਾਂ ਨੇ ਇਹ ਗੱਲ ਕਹੀ ਕਿ ਬਈ ਅਸੀਂ ਵੀ ਤਾਂ ਰੱਬ ਦੀ ਯੂਨੋ ਉਸਦੇ ਗੱਲ 'ਤੇ ਨਹੀਂ ਚੱਲਦੇ, ਜਾਂ ਉਸਨੂੰ ਅਸੀਂ ਭੁਲਾ ਦਿੰਦੇ ਹਾਂ ਜਾਂ ਸਭ ਕੁਝ ਚੰਗਾ ਹੁੰਦਾ ਹੈ ਫਿਰ ਉਹ ਯਾਦ ਕਰਾਉਂਦਾ ਹੈ. ਅਤੇ ਕੋਈ ਮੈਨੂੰ ਪੁੱਛ ਰਿਹਾ ਸੀਗਾ, ਕਹਿੰਦਾ ਅਸੀਂ ਬਈ ਆਪਾਂ ਤਾਂ ਜਿਵੇਂ ਬਚਪਨ 'ਚ ਸੁਣੀਦਾ ਸੀ ਨਾ ਕਿ ਉਹ ਠਾਕੁਰ ਹੁੰਦਾ ਸੀ ਪਿੰਡ ਦਾ, ਸਭ ਨਾਲ ਬੜਾ ਅੱਛਾ ਕਰਦਾ ਸੀ, ਬਟ ਜਿਸਲੇ ਲੋਕ ਬੜੇ ਵੈਲ ਆਫ ਹੋ ਜਾਂਦੇ ਸਨ ਉਸਨੂੰ ਭੁੱਲ ਜਾਂਦੇ ਸਨ, ਅਤੇ ਉਹਨਾਂ ਦੇ ਖੇਤ ਸਾੜ ਦਿੰਦਾ ਸੀ ਕਿ ਮੈਨੂੰ ਇਹ ਭੁੱਲ ਗਏ ਫਿਰ ਯਾਦ ਕਰਨ. ਤੇ ਇਸ ਦੈਟ ਦ ਸੇਮ ਥਿੰਗ? ਇਹ ਕਿਵੇਂ ਕਿਵੇਂ ਤੁਸੀਂ ਐਕਸਪਲੇਨ ਕਰੋਗੇ ਇਸ ਨੂੰ? ਵੈਲ ਆਈ ਥਿੰਕ ਕਿ ਪ੍ਰੋਬਲਮ ਇਹ ਹੈਗੀ ਹੈ ਕਿ ਸਾਨੂੰ ਗੁਰਬਾਣੀ ਦੇ ਨਾਲ ਨਾ ਮੋਰ ਔਰ ਲੈਸ ਵਾਕਫੀਅਤ ਹੈ ਨਹੀਂ ਜੀ. ਅਗੇਨ ਮਿੱਥੀ ਹੋਈ ਗੱਲ ਸੁਣ ਕੇ ਅਸੀਂ ਚੱਲ ਰਹੇ ਹਾਂ. ਦਿਸ ਇਜ਼ ਵਾਟ ਆਈ ਮੀਨ, ਵੀ ਹੈਵ ਨੋ ਕਲੂ. ਉਹੀ ਅਸੀਂ ਤੁਹਾਡੇ ਤੋਂ ਜਾਨਣਾ ਚਾਹੁੰਦੇ ਹਾਂ ਕਿ ਗੁਰਬਾਣੀ ਦਾ ਇਸ ਤੇ ਕੀ ਕਹਿੰਦੇ. ਦੇਖੋ ਗੱਲ ਇਹ ਹੈ ਕਿ
ਇਹ ਜਿਹੜਾ ਸਵਾਲ ਹੈ ਜੀ ਇਨ ਇਟਸੈਲਫ ਰਿਫਲੈਕਟਸ ਅ ਸਰਟਨ ਇਮੈਚਿਉਰਿਟੀ ਕਿਉਂਕਿ ਜਿਹੜਾ ਬੱਚਾ ਹੁੰਦਾ ਨਾ ਜੀ ਬੱਚੇ ਨੂੰ ਸਰਟਨਟੀ ਚਾਹੀਦੀ ਹੁੰਦੀ ਹੈ ਕਿ ਆ ਹੋਏਗਾ ਕਿ ਨਹੀਂ ਹੋਏਗਾ ਕਿਉਂ ਹੋਏਗਾ ਕਿਵੇਂ ਹੋਏਗਾ ਕਿਸ ਤਰ੍ਹਾਂ ਹੋਏਗਾ ਲੇਕਿਨ ਮੈਚਿਓਰ ਮਾਈਂਡ ਜਿਹੜਾ ਹੋ ਜਾਂਦਾ ਹੈ ਜਾਂ ਹੋਣਾ ਚਾਹੀਦਾ ਦੈਟ ਕੈਨ ਲਿਵ ਵਿਦ ਅਨਸਰਟਨਟੀ ਸੋ ਇਹੋ ਜਿਹਾ ਸਵਾਲ ਵਾਇਲੇਟਸ ਦ ਵੈਰੀ ਫਸਟ ਪ੍ਰਿੰਸੀਪਲ ਆਫ ਸਿੱਖੀ ਵਿਚ ਇਜ਼ ਹੁਕਮ ਰਜਾਈ ਚੱਲਣਾ ਮਤਲਬ ਹੈ ਕਿ ਯੂ ਆਰ ਇਨ ਦ ਮਿਡਲ ਆਫ ਅ ਹਿਊਜ ਸਿਸਟਮ ਔਰ ਉਹਨੂੰ ਤੁਸੀਂ ਹੁਕਮ ਕਿਹਾ ਨਾ ਜਾਏ ਯੂ ਕੈਨੋਟ ਕੰਟਰੋਲ ਦੈਟ ਸਿਸਟਮ ਪਰ ਤੁਸੀਂ ਚੱਲਣਾ ਉਹਦੇ ਨਾਲ ਹੈ ਔਰ ਫਿਰ ਇਹ ਜਿਹੜੀ ਦੁਨੀਆ ਹੈ ਇਹ ਧਰਮਸਾਲ ਹੈ ਧਰਮਸਾਲ ਦਾ ਮਤਲਬ ਹੈ ਕਿ ਦਿਸ ਇਜ਼ ਐਨ ਅਰੀਨਾ ਫਾਰ ਐਕਸ਼ਨ ਯੂ ਆਰ ਹੇਅਰ ਟੂ ਰੀਅਲੀ ਐਕਟ ਹੁਣ ਜੇ ਕੋਰੋਨਾ ਹੋ ਗਿਆ ਹੈ ਤੇ ਸਿੱਖ ਦਾ ਕੀ ਕੰਮ ਹੋਣਾ ਚਾਹੀਦਾ ਸਿੱਖ ਦਾ ਕੰਮ ਹੋਣਾ ਚਾਹੀਦਾ ਕਿ ਮਦਦ ਕਰਨੀ ਜਿਹੜੀ ਪਿਓ ਕਰਦੇ ਨੇ ਸਿੱਖ ਦਾ ਕੰਮ ਹੋਣਾ ਚਾਹੀਦਾ ਕਿ ਵੀ ਜਿਹੜੀ ਦੂਸਰਿਆਂ ਦੀ ਦਰਦ ਦੇ ਪੇਨ ਉਹ ਘਟਾਏ ਹੈਜ਼ ਟੂ ਲਿਵ ਫਾਰ ਅਦਰਸ ਇਹ ਤੁਹਾਡਾ ਕੰਮ ਹੋਣਾ ਚਾਹੀਦਾ ਇਸ ਵੇਲੇ ਕਿਉਂ ਦਾ ਜਵਾਬ ਤੇ ਕਿਸੇ ਕੋਲ ਹੈ ਹੀ ਨਹੀਂ ਕਿਉਂਕਿ ਬਾਬਾ ਜੀ ਕਹਿੰਦੇ ਨੇ ਉਹ ਜੋ ਚਾਹੁੰਦਾ ਕਰਦਾ ਬਟ ਨਾਲ ਦੇ ਨਾਲ ਮੈਂ ਇਹ ਪਰਸਨਲੀ ਕਹਾਂਗਾ ਕਿ ਸਾਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਪੱਲੇ ਬਣ ਕੇ ਕਿ ਜਿਹੜਾ ਇਹ ਅਸੀਂ ਕਨਸੈਪਟ ਲੈਂਦੇ ਆ ਰਹੇ ਹਾਂ ਨਾ ਠਾਕੁਰ ਵਾਲਾ ਇਹ ਸਾਨੂੰ ਆਪਣਾ ਦਿਮਾਗ ਵਿੱਚੋਂ ਕੱਢ ਦੇਣਾ ਚਾਹੀਦਾ ਕਿਉਂ ਕਿਉਂਕਿ ਉਹ ਕਹਿ ਰਹੇ ਨੇ ਕਿਵ ਸਚਿਆਰਾ ਹੋਈਏ ਦੈਟ ਇਜ਼ ਬੀਂਗ ਟਰੂ ਟਰੂ ਟੂ ਹੂਮ ਟਰੂ ਟੂ ਯੋਰਸੈਲਫ ਠੀਕ ਹੈ ਜੀ ਨਾਲ ਉਹ ਕਹਿੰਦੇ ਨੇ ਕਰਤਾ ਪੁਰਖ ਪੁਰਖ ਦਾ ਮਤਲਬ ਹੁੰਦਾ ਉਹ ਕਰਤਾ ਜਿਹੜਾ ਕਿ ਪੁਰ ਦਾ ਮਤਲਬ ਹੁੰਦਾ ਬੋਡੀ ਸ਼ੈ ਜਿਹਦੇ ਵਿੱਚ ਵਸਿਆ ਹੋਇਆ ਕਹਿਣ ਦਾ ਮੇਰਾ ਮਤਲਬ ਇਹ ਹੈ ਕਿ ਵੀ ਆਰ ਆਲ ਕਲੈਕਟਿਵਲੀ ਵੀ ਆਰ ਅਸੀਂ ਹੁਕਮ ਬਣਾ ਵੀ ਰਹੇ ਹਾਂ ਜਾਂ ਤੋੜ ਵੀ ਰਹੇ ਹਾਂ ਕਲੈਕਟਿਵਲੀ ਦੇਰ ਇਜ਼ ਅ ਕਲੈਕਟਿਵ ਯੂ ਨੋ ਦੇਰ ਇਜ਼ ਅ ਸਿੰਬਿਓਸਿਸ ਐਟ ਵਰਕ ਬਿਟਵੀਨ ਆਲ ਆਫ ਅਸ ਅਸੀਂ ਇਕੱਲੇ ਹਾਂ ਵੀ ਔਰ ਨਹੀਂ ਵੀ ਹਾਂ ਬਟ ਟੂਗੈਦਰ ਵੀ ਆਰ ਦੈਟ ਫੋਰਸ ਸੋ ਇਫ ਵੀ ਹੈਵ ਸਿਚੁਏਸ਼ਨਸ ਲਾਈਕ ਦਿਸ then we have to understand that this is how nature operates is karke sikh nu apni surroundings da apni nature da apna jo talukat ne apne naal dusryan naal nature naal samajhne chahide ne aur us parmatma nu apne andar dekhna chahide tode self empowerment di gal kiti hai guru sahib ne na ki ohna ne eh keha ji eh kyon ho reha ki nahi nahi you get to act you work on it ਤੁਹਾਡੇ ਕੋਲ ਤਾਕਤ ਸਾਰੀ ਟੂ ਡੀਲ ਵਿਦ ਇਟ ਔਰ ਉਹ ਡੀਲ ਕਰੋ ਗਿਆਨ ਦੇ ਨਾਲ ਵਿਦ ਨੌਲੇਜ ਗੁਰੂ ਇਟਸ ਗਿਆਨ ਨੌਲੇਜ ਐਟ ਆਲ ਲੈਵਲਸ ਰਵਿੰਦਰ ਜੀ ਇੱਕ ਬੜੀ ਇੱਕ ਥੋਟ ਪ੍ਰੈਜੈਂਟ ਟਾਈਮਸ ਵਿੱਚ ਕਹਿੰਦੇ ਨਾ ਥੋੜ੍ਹੀ ਸਟਰੈਂਥ ਗੇਨ ਕਰ ਰਹੀ ਹੈ ਕਿ ਰੱਬ ਨੂੰ ਵੀ ਸਾਰੇ ਇਸ ਨੂੰ ਐਜ਼ ਯੂ ਨੋ ਪਾਰਟ ਆਫ ਅ ਸਿਸਟਮ ਦੇਖਿਆ ਜਾ ਰਿਹਾ ਹੈ ਐਜ਼ ਪਾਰਟ ਆਫ ਨੇਚਰ ਇਜ਼ ਦੈਟ ਸਮਥਿੰਗ ਯੂ ਆਰ ਅਲਿਊਡਿੰਗ ਟੂ ਕਿ ਦੈਟਸ ਦ ਵੇ ਇਟ ਇਜ਼ ਔਰ ਇਜ਼ ਦੇਰ ਅ ਪਾਵਰ ਵੀ ਪ੍ਰੇ ਟੂ ਮਤਲਬ ਆਈ ਐਮ ਸੋਰੀ ਆਈ ਕਾਂਟ ਗੈਟ ਵਟ ਯੂ ਐਗਜ਼ੈਕਟਲੀ ਸੇਇੰਗ ਨੀ ਵਟ ਆਈ ਐਮ ਸੇਇੰਗ ਟੂ ਯੂ ਇਜ਼ ਦੈਟ ਵੀ ਆਰ ਡੀਲਿੰਗ ਵਿਦ ਅ ਰਿਐਲਿਟੀ ਦੈਟ ਇਜ਼ ਬੋਥ ਟ੍ਰਾਂਸੈਂਡੈਂਟ ਐਂਡ ਇਨ ਨੇਚਰ ਇਟਸੈਲਫ ਦੇਖੋ ਗੁਰਬਾਣੀ ਸਾਨੂੰ ਸਮਝਾਉਂਦੀ ਹੈ ਕਿ ਉਹ ਜਿਹੜਾ ਰੱਬ ਜਿਹਨੂੰ ਅਸੀਂ ਕਹਿੰਦੇ ਹਾਂ ਕਾਮਨਲੀ ਇਟ ਵਰਕਸ ਥਰੂ ਇਟਸ ਏਜੰਸੀਸ ਨਾਟ ਡਾਇਰੈਕਟਲੀ ਐਂਡ ਉਹਦੀ ਏਜੰਸੀ ਹੈ ਹੁਕਮ ਵਿਚ ਇਜ਼ ਦਿਸ ਸਿਸਟਮ ਦੈਟ ਵੀ ਆਰ ਇਨ ਵਿਚ ਇਜ਼ ਨੇਚਰ ਵਿਚ ਇਜ਼ ਦੀ ਯੂਨੀਵਰਸ ਦ ਕੋਸਮੋਸ ਰਾਈਟ ਵੀ ਆਰ ਪਾਰਟ ਆਫ ਦੈਟ ਕੋਸਮੋਸ ਵੀ ਹੈਵ ਕਮ ਆਊਟ ਆਫ ਦੈਟ ਕੋਸਮੋਸ ਅਸੀਂ ਥੋੜ੍ਹੀ ਬਣਾਇਆ ਕੋਸਮੋਸ ਨੇ ਸਾਨੂੰ ਬਣਾਇਆ ਕੁਦਰਤ ਨੇ ਸਾਨੂੰ ਪੈਦਾ ਕੀਤਾ ਸੋ ਇਟ ਬਿਹੂਵਸ ਅਸ to actually understand our own source prayer da jehda matlab hai oh eh transactional dukandari nahi hai ki ki yaar mainu main 10 baaniyan pad langa te mera kaam kara dein prayer da matlab hunda hai ki apne aape de andar apne source tak pahunchan da ek zariya hai prayer at the end of the day you are the self you have the power is within you You have to understand how you operate within these given parameters. Ji, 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 ji. And you do that through knowledge. Ji. And knowledge, by the way, I might add, the knowledge that is around you today.
ਯੂ نو ਜਿਹੜੀ ਵੀ ਤੁਹਾਡੀ ਸਾਇੰਸ ਟੈਕਨੋਲੋਜੀ ਇਹਦੇ ਨਾਲ ਵਿਜ਼ਡਮ ਨੂੰ ਐਡ ਕਰੋ ਗੁਰਮਤ ਗੁਰਮਤ ਨੂੰ ਕੰਪਸ ਬਣਾਓ ਔਰ ਇਹ ਸਾਰੀ ਤੁਹਾਡੇ ਆਲੇ ਦੁਆਲੇ ਜਿਹੜੀ ਨੌਲੇਜ ਹੈ ਇਹਨੂੰ ਅਪਣਾਓ ਇਟਸ ਲੁਕਿੰਗ ਫੋਰ ਤੁਹਾਡਾ ਨਾ ਦ ਵੇ ਫਾਰਵਰਡ That is exactly what Sikhi is about. It's about the way forward. जी रविंदर जी देर यू नो जो ये जरा इशू है इट्स अ लिटल मोर नुएंस्ड एंड आई थिंक ये इन्ना ईजी नहीं कि आप एक सैगमेंट के उपर गल करके इस खत्म कर दिए इस थोड़ा जहा होर प्रोब करना पेगा साड़ी साड़ी समझने लिए तुसी ते समझ दे हो बट नहीं नहीं देखो ये गल ना ਤੁਸੀਂ ਗੱਲ ਆਮ ਸੋਰੀ ਟੂ ਇੰਟਰਰਪਟ ਯੂ ਬਟ ਮੈਂ ਭੁੱਲਣਾ ਜਾਵਾਂ ਤੁਸੀਂ ਗੱਲ ਕਰ ਰਹੇ ਹੋ ਸਮਝ ਦੀ ਜੀ ਸਮਝ ਤੁਸੀਂ ਯੂਜ਼ ਕੀਤਾ ਵਰਡ ਸਮਝ ਗੁਰਬਾਣੀ ਸਮਝ ਦਾ ਵਿਸ਼ਾ ਨਹੀਂ ਹੈ ਗੁਰਬਾਣੀ ਸੂਝ ਦਾ ਵਿਸ਼ਾ ਸੂਝ ਤੇ ਬੂਝ ਦਾ ਵਿਸ਼ਾ ਉਹਦੇ ਵਾਸਤੇ ਪਹਿਲਾਂ ਸਮਝ ਦੀ ਲੋੜ ਜ਼ਰੂਰ ਹੈ ਜੀ ਲੇਕਿਨ ਅਲਟੀਮੇਟਲੀ ਇਹ ਗੁਰਬਾਣੀ ਦੀ ਸੂਝ ਮਿਲਦੀ ਹੈ ਉਹ ਜਦੋਂ ਸੂਝ ਤੁਹਾਨੂੰ ਮਿਲੇਗੀ ਨਾ ਤੁਹਾਨੂੰ ਇਸ ਦੁਨੀਆ ਦੇ ਨਾਲ ਕੋਰੋਨਾ ਦੇ ਨਾਲ ਡੀਲ ਕਰਨਾ ਆ ਜਾਏਗਾ ਜਦ ਤੱਕ ਉਹ ਸੂਝ ਨਹੀਂ ਆਉਂਦੀ ਜਦ ਤੱਕ ਗੁਰਮਤ ਨਹੀਂ ਪੈਦਾ ਹੁੰਦੀ ਅੰਦਰੋਂ ਉਹ ਫਿਰ ਤੁਹਾਨੂੰ ਨਹੀਂ ਸਮਝ ਆਏਗੀ ਇਹ ਬੇਸਿਕ ਪ੍ਰੋਬਲਮ ਹੈ ਐਂਡ ਯੂ ਆਰ ਰਾਈਟ ਇਹ 10 ਮਿੰਟਾਂ 'ਚ ਵਿਸ਼ਾ ਖਤਮ ਹੋਣ ਵਾਲਾ ਨਹੀਂ ਰਵਿੰਦਰ ਜੀ ਅਸੀਂ ਸਪੈਸੀਫਿਕਲੀ ਇਸ ਵਿਸ਼ੇ 'ਤੇ ਤੁਹਾਡੇ ਨਾਲ ਗੱਲ ਕਰਾਂਗੇ ਕਿਉਂਕਿ ਸਾਨੂੰ ਇਸਦੇ ਉੱਪਰ ਮੋਰ ਹੋਰ ਕਲੈਰਿਟੀ ਚਾਹੀਦੀ ਹੈ ਕੋਈ ਐਸੇ ਸਾਡੇ ਫੋਰਮਸ ਨਹੀਂ ਹੈਗੇ ਜਿੱਥੇ ਆਪਾਂ ਇਹ ਗੱਲ ਕਰ ਸਕੀਏ ਔਰ ਉਹਨਾਂ ਸਾਨੂੰ ਜਵਾਬ ਮਿਲ ਸਕਣ ਬਟ ਵੀ ਆਰ ਬਲੈਸਡ ਕਿ ਸਾਡੇ ਕੋਲ ਤੁਹਾਡੇ ਜਿਹੇ ਬੰਦੇ ਹੈਗੇ ਅਸੀਂ ਹੈਪੀ ਟੂ ਸ਼ੇਅਰ ਮਾਈ ਓਪੀਨੀਅਨ ਮਾਈ ਫੀਲਿੰਗਸ ਆਈ ਮੀਨ ਐਂਡ ਵਾਟ ਆਈ ਅੰਡਰਸਟੈਂਡ ਵਾਟ ਲਿਮਿਟਿਡ ਅੰਡਰਸਟੈਂਡਿੰਗ ਆਈ ਹੈਵ ਜੀ ਵੀ ਮੋਰ ਦੈਨ ਹੈਪੀ ਟੂ ਸ਼ੇਅਰ ਜੀ ਅੱਜ ਸਾਡੇ ਨਾਲ ਗੱਲ ਕਰਨ ਦਾ ਬਹੁਤ ਬਹੁਤ ਸ਼ੁਕਰੀਆ ਬਟ ਯੂ ਨੀਡ ਟੂ ਸਟੈਂਡ ਬਾਏ ਫਿਰ ਲੈ ਕੇ ਆਵਾਂਗੇ ਇਹ ਸੀ ਸਾਡਾ ਅੱਜ ਦਾ ਸ਼ੋਅ ਜਾਂਦੇ ਜਾਂਦੇ ਜਿਸ ਵਿਸ਼ੇ 'ਤੇ ਰਵਿੰਦਰ ਜੀ ਨੇ ਗੱਲ ਛੇੜੀ ਉਹ ਇੱਕ ਐਸਾ ਵਿਸ਼ਾ ਹੈ ਜਿਸ ਨੂੰ ਜ਼ਿਆਦਾ ਟਾਈਮ ਦੇਣ ਦੀ ਲੋੜ ਹੈ ਅੱਜ ਸਮੇਂ ਇਜਾਜ਼ਤ ਨਹੀਂ ਦਿੰਦਾ ਅਸੀਂ ਰਵਿੰਦਰ ਜੀ ਨੂੰ ਫਿਰ ਸਟੂਡੀਓ 'ਚ ਲੈ ਕੇ ਆਵਾਂਗੇ ਔਰ ਇਸ ਵਿਸ਼ੇ 'ਤੇ ਗੱਲ ਕਰਾਂਗੇ ਸਾਡਾ ਸ਼ੋਅ ਵੇਖਣ ਵਾਸਤੇ ਬਹੁਤ ਬਹੁਤ ਸ਼ੁਕਰੀਆ ਤੁਸੀਂ ਵੇਖਦੇ ਰਹੋ ਦ ਵੇ ਫੋਰਵਰਡ